अस्सलाम वालेकुम सामिन, तुसीं सुणदे हो FM 95 पंजाब रंग और पंजाब रंग दे सोहणे मनमोहणे चैनल ते एक बारी फिर मैं तुहाडे नाल तुहाडा अपना हसन जलील। उम्मीद करना जनाब कि तुसीं ठीक ठाक होवोगे और अपनी जिंदगी नूं बड़े चंगे तरीके नाल इंजॉय कर रहे होवोगे। मौसम ओहो, मौसम ते बड़ा जनाब तपिया होया है। सूरज 3-4 दिन तों अपनी सोहणी जी शक्ल विखा रहा है और की कहिंदे ने कि जी टैंपरेचर जिहड़ा ना ओह हुण राइज हो रहा है और आहिस्ता आहिस्ता हुण ओह जिहड़ा गर्मियां जिहड़े असीं अक्सर लोक मजाक कर रहे सी ना कि जनाब और मैसेजेस आते हैं कि रजाइया रखिए कि जनाब की करिए, स्वैटर रखिए या की करिए, समझ नहीं सी आ रही। और कुछ लोग कहते हैं कि जी दिने गर्मी लगती है, राती ठंड लगती है, पखा लाना है कि नहीं लाना। तो वह हूँ जी चेल चोल है वह खत्म हो गई है और हूँ जनाब गर्मी आ गई है। मगर इस गर्मी के नाल यह भी होया कि साडा जिहड़ा पंजाब रंग का वेड़ा वे इहदे विच हमेशा की तरह, कई बार जो भी मैं तुहाडे नाल आना, मैं हमेशा तो नहीं कहना कि साडे कोल बड़े ही सोहने सोहने जिहड़े लोग ने साडे प्यार करने वाले, पंजाबी जुबान, पंजाबी सकाफत दे नाल मुहब्बत करने वाले और ये काम करने वाले जड़े हास हास लोग ने साडे कोल आंदे रहंदे ने। और फिर साड़ी एक कोशिश होंदी है कि असी उन्हां अपने इस पंजाबी जुबान दे मुहब्बती वेड़े दे विच लै के आईए और असी उन्हां दे नाल गलबात करिए। और इहो जिही कुछ अज फिर साडे नाल होया और साडे वास्ते अज बड़ी माण दी गल है क्योंकि मैं पंजाब रंग रेडियो दे नाल पिछले कई वरियां तों जुड़िया हां और अज इक खास मेरे वास्ते माण दी गल है कि साडी डायरैक्टर जनरल पिलाक, पंजाब इंस्टीट्यूट ऑफ लैंगुएज आर्ट एंड कल्चर, जिन्हों तुसीं लोग पंजाबी कॉम्पलैक्स दे नां तों पिलाक दे नां तों जानदे हो, साडी डीजी साहिबा बीनिश फातिमा साही साहिबा, उह साडे नाल इत्थे आए होए ने और असी मैडम तुहानूं जी आयां नूं कहिंदे हां। बड़ी मेहरबानी हसन, थैंक यू वेरी मच। मैनू मेरे स्टूडियो तुसी जी आया नु कह रहे हो, बड़ी मेहरबानी तुहाडी। मैडम सानू असल च ना बहुत ज्यादा टाइम लगा तुहानू इत्थों तक लैके आण विच और मैडम साहिबा नु असी जनाब पहले भी कई बार रिक्वेस्ट कीती सी मगर वो चाहते सी कि असी पहले कुछ चीज़ां जड़ियां ने ना कर लिए फिर असी आ के ना इस मीडियम दे उत्ते गलबात करांगे। साडे नाल अज दे प्रोग्राम च मेरी को होस्ट ने जी शाजिया सईद साहिबा, वह भी साडे नाल बैठियां ने जी। बिल्कुल, अस्सलाम वालेकुम एवरीवन, अस्सलाम वालेकुम लाहौर, अस्सलाम वालेकुम पाकिस्तान, की हाल चाल है तुहाडा। और बहुत ही स्पेशल किस्म का प्रोग्राम है और उम्मीद करांगे कि तुसी इहनूं बिल्कुल भी मिस नहीं होण दिओगे और इहनूं सुनोगे क्योंकि बहुत ही इनफॉर्मेटिव किस्म का प्रोग्राम जिहड़ा ना साडा होण वाला है जी। और मैडम सब तो पहले तो असीं तुहानूं जी इहनूं कहने और साडे जिहड़े इस टाइम लोग की तुहानूं सुन रहे ने पंजाब रंग दे लिसनर्स उहनां वालों भी असीं तुहानूं जी इहनूं कहने। मैडम बीनिश फातिमा साही जिहड़े ने इह पिछले साल इहनां ने मार्च दे विच पिलाक दे विच आए सी, इहनां दी इत्थे पोस्टिंग होई और उस तों बाद पिलाक दे विच बहुत सारियां इन्हां ने चेंजेस कीतियां, बहुत सारे काम काज कीते और बहुत सारियां इत्थे समझो के और ना पिलाक नूं अपग्रेड सजा दिता और पिलाक नूं अपग्रेड कीता जा रहा और वो जिहड़ियां चीज़ां ने असीं उन्हां दे बारे च भी गल करांगे। सो मैडम सब तो पहले तो दसो ना कि तुसी माशाल्लाह तुहाडी काफ़ी लंबी सर्विस है, तुसी डिफरेंट महकमियां दे विच इस तों पहले सर्व किया मगर यह इदारा आई गैस वो तुहाडी जिहड़ी प्रीवियस सर्विस सी उहदे तों थोड़ा डिफरेंट सी। सो कैसा लगा पंजाबी जुबान दे नाल जुड़े हुए इस डिपार्टमेंट विच आके? बहुत शुक्रिया हसन, पंजाबी जुबान दे नाल जुड़े हुए इदारा जिहड़ा है अपनी नोयत दा एक बहुत ही खूबसूरत इदारा है और इत्थे आके मैनू बहुत ज़्यादा अच्छा लग्या इस वास्ते। तो देखो मैं आई प्लान टू स्टे हेयर। मैं सच ना जो अपनी गल करन तो पहले तुहानू थोड़ा जिहा दसदा कि मैं किथे किथे काम करके आई हाँ ताकि तुहानू इह अंदाज़ा होए कि मेरा पंजाबी जबान ते पंजाब दी सकाफत दे नाल किस तरह दा ताल्लुक रहा। एक ते मैं आप पंजाबी हाँ जी, मैं आप जिहड़ी हाँ अपनी इसी धरती दी धी हाँ, पर मैनू अपनी नौकरी जिहड़ी है चूंकि मैं एक पाकिस्तान एडमिनिस्ट्रेटिव सर्विस तो ताल्लुक रखदी हाँ ते मेरी नौकरी जदों शुरू हुई तो मेरी पहली पोस्टिंग हुई सी टोबा टेक सिंह विच, उस वेले असिस्टेंट कमिश्नर्स नूं DDOR कहा जाता सी। तो उत्थे फिर तुहानूं पता इट्स अ रूरल डिस्ट्रिक्ट, उत्थे ते साडी लैंग कम्युनिकेशन जिहड़ी सी ओह ज़्यादातर पंजाबी विच ही होंदी सी और उत्थे सारा तुसीं इट्स अ प्रीडोमिनेंटली रूरल एग्रेरियन डिस्ट्रिक्ट, उत्थे फिर पंजाब दी सही गूढ़ी वाली जिहड़ी सकाफत है वह मैनूं देखण नूं मिली। और उस दे बाद मैं मुख्तलिफ जगह ते मियांवाली विच, सरगोधा विच, शेखपुरा विच नौकरी कीती, रावलपिंडी विच नौकरी कीती और फिर सैक्रटेरिएट दे मुख्तलिफ महकमें, फाइनेंस, हायर एजुकेशन, स्कूल एजुकेशन, लाहौर डिवेलपमेंट अथॉरिटी, एग्रीकल्चर डिपार्टमेंट,
ਇਹਨਾਂ ਵਿੱਚ ਕੰਮ ਕੀਤਾ। ਫਿਰ ਦਰਮਿਆਨ ਵਿੱਚ ਥੋੜ੍ਹਾ ਜਿਹਾ ਅਰਸਾ ਮੈਨੂੰ ਮੌਕਾ ਮਿਲਿਆ ਸਿੰਧ ਵਿੱਚ ਜਾ ਕੇ ਨੌਕਰੀ ਕਰਨ ਦਾ, ਅਤੇ ਉੱਥੇ ਮੈਂ ਇਹ ਨੋਟਿਸ ਕੀਤਾ ਕਿ ਕਿਸ ਤਰ੍ਹਾਂ ਸਿੰਧ ਦੇ ਲੋਕ ਆਪਣੀ ਸਕਾਫਤ ਨੂੰ, ਜ਼ਬਾਨ ਨੂੰ ਖਾਸ ਤੌਰ 'ਤੇ ਜਿਤਨੀ ਅਹਿਮੀਅਤ ਦਿੰਦੇ ਨੇ ਔਰ ਜਿਤਨਾ ਜ਼ਿਆਦਾ ਕੰਮ ਉਹਨਾਂ ਲਈ ਕਰ ਰਹੇ ਨੇ। ਇੱਥੇ ਆਉਣ ਤੋਂ ਪਹਿਲੇ ਮੈਂ ਇੱਕ ਉਹ ਫਲੇਵਰ ਲੈ ਕੇ ਆਈ ਸੀ ਕਿ ਕਿਸ ਤਰ੍ਹਾਂ ਸਿੰਧ ਵਿੱਚ ਉਹ ਆਪਣੀ ਜ਼ਬਾਨ ਅਤੇ ਸਕਾਫਤ ਲਈ ਇੱਕ ਖਾਸ ਤਰ੍ਹਾਂ ਇੱਕ ਐਫਰਟ ਕਰ ਰਹੇ ਨੇ, ਇੱਕ ਬੜੀ ਸਾਰੇ ਕੋਲੈਬੋਰੇਟਿਵ ਐਫਰਟ ਹੈ ਜਿਹੜੀ ਕਿਸੇ ਇੱਕ ਮਹਿਕਮੇ ਦੇ ਉੱਤੇ ਨਹੀਂ ਹੈ। ਐਜੂਕੇਸ਼ਨ ਡਿਪਾਰਟਮੈਂਟ ਤੋਂ ਲੈ ਕੇ ਅੱਗੇ ਤਿੱਕਰ ਹਰ ਜਗ੍ਹਾ ਜਾ ਕੇ ਤੁਹਾਨੂੰ ਨਜ਼ਰ ਆਉਂਦਾ। ਉਹਨਾਂ ਦਾ ਕਲਚਰ ਡਿਪਾਰਟਮੈਂਟ ਬਹੁਤ ਵਾਈਬ੍ਰੈਂਟ ਹੈ ਔਰ ਬੜਾ ਜਿਹੜਾ ਹੈ ਉਹ ਬੜਾ ਕੰਮ ਕਰ ਰਿਹਾ। ਅਤੇ ਜਦੋਂ ਮੈਨੂੰ ਮੌਕਾ ਮਿਲਿਆ ਪੰਜਾਬ ਵਿੱਚ ਆ ਕੇ ਕਲਚਰ ਦੇ ਕਿਸੇ ਮਹਿਕਮੇ ਵਿੱਚ ਕੰਮ ਕਰਨ ਦਾ, ਕਿਉਂਕਿ ਤੁਸੀਂ ਦੇਖੋ ਮੇਰਾ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਹੈ ਔਰ ਜ਼ਿਆਦਾਤਰ ਮੈਂ ਸੋਸ਼ਲ ਸੈਕਟਰ ਵਿੱਚ ਕੰਮ ਕੀਤਾ ਹੈ, ਅਤੇ ਇਹ ਕਲਚਰ ਦੇ ਮਹਿਕਮੇ ਵਿੱਚ ਮੇਰੀ ਪਹਿਲੀ ਅਸਾਈਨਮੈਂਟ ਹੈ ਔਰ ਮੈਨੂੰ ਆ ਕੇ ਅੰਦਾਜ਼ਾ ਹੋਇਆ ਕਿ ਕੰਮ ਬਹੁਤ ਇੰਟਰਸਟਿੰਗ ਹੈ ਪਰ ਕੰਮ ਆਸਾਨ ਨਹੀਂ ਹੈ, ਥੋੜ੍ਹਾ ਮੁਸ਼ਕਿਲ ਕੰਮ ਹੈ, ਕਿਉਂਕਿ ਕੁਝ ਚੀਜ਼ਾਂ ਨੇ ਸਾਡੇ ਕਲਚਰ ਦੀਆਂ, ਪੰਜਾਬ ਦੇ ਕਲਚਰ ਦੀਆਂ, ਜਿਹੜੀਆਂ ਬੜੀਆਂ ਹੀ ਸੋਹਣੀਆਂ ਨੇ ਔਰ ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਖਾਸ ਤੌਰ 'ਤੇ ਜਿਸ ਦਾ ਸਾਡਾ ਮਿਊਜ਼ਿਕ ਹੈ, ਸਾਡੇ ਲੋਕ ਡਾਂਸਿਸ ਨੇ, ਸਾਡਾ ਫੂਡ ਹੈ, ਇਹ ਸਾਰੇ ਦੀ ਬਹੁਤ ਐਕਸੈਪਟੈਂਸ ਡਿਮਾਂਡ ਅਤੇ ਉਹ ਸਾਰਾ ਕੁਛ ਹੈ। ਪਰ ਜਿੱਥੇ ਜਾ ਕੇ ਮੈਨੂੰ ਲੱਗਦਾ ਔਰ ਸਾਨੂੰ ਇੱਕ ਮੁਸ਼ਕਿਲ ਵੀ ਆਉਂਦੀ ਔਰ ਜਿੱਥੇ ਸਾਨੂੰ ਆਪਣੀ ਐਨਰਜੀਜ਼ ਨੂੰ ਮਰਕੂਜ਼ ਕਰਨ ਦੀ ਜ਼ਰੂਰਤ ਹੈ, ਉਹ ਲੈਂਗੁਏਜ ਹੈ। ਬਿਲਕੁਲ, ਕਿ ਅਸੀਂ ਆਪਣੀ ਜ਼ਬਾਨ ਨੂੰ ਉਸ ਤਰ੍ਹਾਂ ਨਾ ਇਸਤੇਮਾਲ ਕਰਦੇ ਹਾਂ ਨਾ ਉਸ ਤਰ੍ਹਾਂ ਉਸਦੀ ਇੱਕ ਜਿਹੜੀ ਉਸਨੂੰ ਅਹਿਮੀਅਤ ਮਿਲਣੀ ਚਾਹੀਦੀ ਹੈ, ਉਹ ਸਮ ਹਾਓ ਸਾਡੀ ਐਸਪੈਸ਼ਲੀ ਸਾਡੀ ਅਰਬਨ ਕਲਾਸ ਵਿੱਚੋਂ ਥੋੜ੍ਹੀ ਕਮ ਹੁੰਦੀ ਜਾ ਰਹੀ ਹੈ। ਔਰ ਉਸ ਅਰਬਨ ਕਲਾਸ ਵਿੱਚ ਵੀ ਜਦੋਂ ਤੁਸੀਂ ਦੇਖੋ ਤਾਂ ਤੁਹਾਡਾ ਯੂਥ ਜਿਹੜਾ ਹੈ ਨਾ ਉਹ ਇਸ ਜ਼ਬਾਨ ਤੋਂ ਥੋੜ੍ਹਾ ਪਰੇ ਹੁੰਦਾ ਜਾ ਰਿਹਾ। ਅਤੇ ਇੱਥੇ ਆ ਕੇ ਫਿਰ ਮੈਨੂੰ ਅੰਦਾਜ਼ਾ ਹੋਇਆ ਕਿ ਜ਼ਬਾਨ ਆਪਣੀ ਖਾਸ ਤੌਰ 'ਤੇ ਪੰਜਾਬ ਦੀ ਜਿਹੜੀ ਬੋਲੀਆਂ ਨੇ, ਤੁਸੀਂ ਦੇਖੋ ਹਰ ਆਫਟਰ ਸਰਟਨ ਡਿਸਟੈਂਸ ਸਾਡੇ ਡਾਇਲੈਕਟਸ ਅਤੇ ਸਾਡੇ ਉਹ ਲਹਿਜੇ ਬਦਲਦੇ ਜਾਂਦੇ ਨੇ ਔਰ ਤਕਰੀਬਨ ਉਹ ਇੱਕ ਨਵੀਂ ਜ਼ਬਾਨ ਦੀ ਤਰ੍ਹਾਂ ਚੀਜ਼ਾਂ ਆਪਣੇ ਅੰਦਰ ਆਮੇਜ਼ਿਸ਼ ਲੈ ਕੇ ਔਰ ਆਪਣੇ ਮੁਨਫਰਦ ਅਤੇ ਪਰਟੀਕੁਲਰ ਲਹਿਜੇ ਔਰ ਅਲਫਾਜ਼ ਅਤੇ ਉਹਨਾਂ ਚੀਜ਼ਾਂ ਦੇ ਨਾਲ ਉਹ ਇੱਕ ਬੜੀ ਖੂਬਸੂਰਤ ਜੀ ਐਂਟੀਟੀ ਬਣਦੀ ਜਾਂਦੀ ਹੈ। ਲੇਕਿਨ ਅਸੀਂ ਅਨਫੋਰਚੁਨੇਟਲੀ ਉਸਨੂੰ ਉਸਨੀ ਅੱਛੀ ਤਰ੍ਹਾਂ ਉਸਦੀ ਦੇਖਭਾਲ ਔਰ ਉਸਦੀ ਉਸ ਜਿਤਨਾ ਹੱਕ ਬਣਦਾ ਹੈ ਉਹ ਅਸੀਂ ਅਦਾ ਕਰਨ 'ਚ ਮੇਰਾ ਖਿਆਲ ਹੈ ਕਿ ਇਤਨੇ ਅੱਛੀ ਤਰ੍ਹਾਂ ਕਾਮਯਾਬ ਨਹੀਂ, ਕਿਉਂਕਿ ਜਦੋਂ ਤੀਕਰ ਤੁਸੀਂ ਕਿਸੇ ਜ਼ਬਾਨ ਨੂੰ ਬੱਚਿਆਂ ਤੀਕਰ ਨਾ ਲੈ ਕੇ ਜਾਓ, ਯੂਥ ਵੱਲ ਨਾ ਲੈ ਕੇ ਜਾਓ, ਤੁਸੀਂ ਉਸਨੂੰ ਰੀਵਾਈਟਲਾਈਜ਼ ਨਹੀਂ ਕਰ ਸਕਦੇ। ਬਿਲਕੁਲ, ਤੁਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਇਹ ਜ਼ਬਾਨ ਜਿਹੜੀ ਅਗਲੀ ਜਨਰੇਸ਼ਨ ਤੱਕ ਵੀ ਪਹੁੰਚ ਗਈ ਹੈ ਅਤੇ ਹੁਣ ਇਹ ਚਲਦੀ ਰਹੇਗੀ। ਸਾਨੂੰ ਮੇਰੇ ਹਿਸਾਬ ਨਾਲ ਇੱਧਰ ਆ ਕੇ ਬਹੁਤ ਸਾਰਾ ਕੰਮ ਕਰਨ ਦਾ ਮੌਕਾ ਮਿਲਿਆ, ਮੁਖਤਲਿਫ ਪਹਿਲੂਆਂ 'ਤੇ ਉੱਤੇ ਕੰਮ ਕਰਨ ਦਾ ਮਿਲਿਆ ਮੌਕਾ। ਮੈਂ ਤੁਹਾਨੂੰ ਦੱਸਿਆ ਸਕਾਫਤ ਦੇ ਵੈਸੇ ਇਤਨੇ ਖੂਬਸੂਰਤ ਰੰਗ ਨੇ, ਆਰਟ ਸਾਡਾ ਬੜਾ ਹੀ ਵਾਈਬ੍ਰੈਂਟ ਅਤੇ ਖੂਬਸੂਰਤ ਕੰਮ ਹੈ ਔਰ ਪੰਜਾਬ ਚੁੱਕੇ ਤਕਰੀਬਨ ਅੱਧਾ ਪਾਕਿਸਤਾਨ ਹੈ ਅਤੇ ਤੁਸੀਂ ਸਮਝ ਸਕਦੇ ਹੋ ਕਿ ਉਸੇ ਤਰ੍ਹਾਂ ਸਾਡੀ ਜਿਹੜੇ ਸਾਡੇ ਆਰਟਿਸਟ ਦੀ ਪਾਪੂਲੇਸ਼ਨ ਹੈ ਉਹ ਵੀ ਬਹੁਤ ਜ਼ਿਆਦਾ ਹੈ ਔਰ ਬੜਾ ਅੱਛਾ ਕੰਮ ਹੈ ਜਿਹੜਾ ਹਰ ਤਰ੍ਹਾਂ ਦਾ, ਹੈਂਡੀਕ੍ਰਾਫਟਸ ਨੇ, ਆਰਟਸ ਨੇ, ਫਾਈਨ ਆਰਟਸ ਨੇ, ਸਭ ਦੇ ਉੱਤੇ ਕੰਮ ਹੋ ਰਿਹਾ। ਔਰ ਲੇਕਿਨ ਜਿਹੜੀ ਇੱਕ ਐਸਪੈਕਟ ਜਿਸ ਦੇ ਉੱਤੇ ਹੋਰ ਜ਼ਿਆਦਾ ਮਿਹਨਤ ਦੀ ਜ਼ਰੂਰਤ ਹੈ ਉਹ ਸਾਡੀ ਜ਼ਬਾਨ, ਜਿਸ ਦੇ ਵਾਸਤੇ ਫਿਰ ਤੁਸੀਂ ਜਾਣਦੇ ਹੋ ਕਿ ਪਿਲਾਕ ਮੁਖਤਲਿਫ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਦਾ ਰਹਿੰਦਾ ਹੈ। ਠੀਕ ਹੈ ਮੈਡਮ, ਐਕਟੀਵਿਟੀਜ਼ ਦੇ ਬਾਰੇ 'ਚ ਅਸੀਂ ਜ਼ਰੂਰ ਦੱਸਾਂਗੇ ਔਰ ਜਿਹੜੇ ਪਿਲਾਕ ਹੋਰ ਕੰਮ ਕਰ ਰਿਹਾ ਅਸੀਂ ਆਪਣੇ ਸੁਣਨ ਵਾਲਿਆਂ ਨੂੰ ਉਹਨਾਂ ਸਾਰਿਆਂ ਦੇ ਬਾਰੇ 'ਚ ਵੀ ਦੱਸਾਂਗੇ, ਮਗਰ ਇਸ ਵੇਲੇ ਮੈਡਮ ਸ਼ਾਜ਼ੀਆ ਸਈਦ ਸਾਨੂੰ ਇੱਕ ਗਾਣਾ ਸੁਣਾਉਣਾ ਚਾਹ ਰਹੇ ਨੇ। ਮੈਂ ਆਪਣੀ ਆਵਾਜ਼ 'ਚ ਬਿਲਕੁਲ ਨਹੀਂ ਸੁਣਾਵਾਂਗੀ, ਤੁਸੀਂ ਡਰ ਜਾਓਗੇ। ਨਾਜ਼ੀਆ ਹੁਸਨ ਦੀ ਆਵਾਜ਼ ਦੇ ਵਿੱਚ ਗਾਣਾ ਸੁਣਨੇ ਆ, ਕਿਉਂਕਿ ਮੈਡਮ ਨੇ ਗੱਲ ਕੀਤੀ ਕਿ ਬਹੁਤ ਹੀ ਪਿਆਰੀ ਲੈਂਗੁਏਜ ਹੈ, ਅੱਛਾ ਹੈ ਅਤੇ ਪਿਆਰ ਦੀਆਂ ਗੱਲਾਂ ਪੰਜਾਬੀ ਦੇ ਵਿੱਚ ਹੋਣ ਤਾਂ ਫਿਰ ਕਿਆ ਹੀ ਬਾਤ ਹੈ। ਨਾਜ਼ੀਆ ਹਸਨ ਨੂੰ ਸੁਣੋ, ਆਉਂਦੇ ਹਾਂ ਫਿਰ ਪਰਤ ਕੇ। ਜੀ ਸਾਹਿਬ, ਇੱਕ ਵਾਰ ਫਿਰ ਕਹਿੰਦੇ ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਸੁਣ ਰਹੇ ਸੀ ਸ਼ਾਜ਼ੀਆ ਹਸਨ ਦੀ ਆਵਾਜ਼ ਵਿੱਚ, ਇੱਕ ਬੜਾ ਹੀ ਜ਼ਬਰਦਸਤ ਸ਼ਾਜ਼ੀਆ ਨਾਜ਼ੀਆ ਕੋ ਹੋ ਗਈ, ਨਾਜ਼ੀਆ ਹੋ ਗਿਆ। ਚਲੋ ਜੀ ਮਾਜ਼ਰਤ, ਔਰ ਨਾਜ਼ੀਆ ਹਸਨ ਹੋਰਾਂ ਦੀ ਆਵਾਜ਼ ਵਿੱਚ ਗਾਣਾ, ਔਰ ਸਾਨੂੰ ਤੁਸੀਂ ਸੁਣ ਸਕਦੇ ਹੋ ਜਨਾਬ ਫੇਸਬੁੱਕ ਦੇ ਉੱਤੇ ਲਾਈਵ ਔਰ ਇਸ ਟਾਈਮ ਸਾਡਾ ਜਿਹੜਾ ਪੰਜਾਬ ਰੰਗ FM ਪੰਜਾਬ ਰੰਗ ਓਫਿਸ਼ੀਅਲ ਸਾਡਾ ਪੇਜ ਹੈ, ਉਹਦੇ ਉੱਤੇ ਵੀ ਤੁਸੀਂ ਸਾਨੂੰ ਲਾਈਵ ਸੁਣ ਸਕਦੇ ਹੋ। ਔਰ ਮਜ਼ਰ ਅਬਾਸ ਸਾਹਿਬ ਮੈਡਮ ਉਹ ਕਹਿ ਰਹੇ ਨੇ ਜੀ ਸਲਾਮ ਹੋਵੇ ਤੁਹਾਨੂੰ। ਇਸ ਤੋਂ ਇਲਾਵਾ ਉਹ ਕਹਿ ਰਹੇ ਨੇ ਜੀ ਪੰਜਾਬੀ ਜ਼ੁਬਾਨ ਕਮਾਲ ਹੈ। ਸ਼ਹਿਜ਼ਾਦ ਖਰਲ ਸਾਹਿਬ ਨੇ ਉਹ ਕਹਿ ਰਹੇ ਨੇ ਜੀ ਲਈਆ ਅੱਡਾ ਹਾਫਿਜ਼ਾਬਾਦ ਤੋਂ, ਉਹ ਕਹਿ ਰਹੇ ਨੇ ਤਮਾਮ ਲਿਸਨਰਸ ਨੂੰ ਸਲਾਮ। ਔਰ ਸ਼ਹਿਜ਼ਾਦ ਖਰਲ, ਸ਼ਹਿਬਾਜ਼ ਖਰਲ
सकलैन खरल और मजर खरल ये सानू सुन रहे ने। उसके बाद रियाज भट्टी साहब लाहौर तो सानू कह रहे हैं जी अस्सलाम वालेकुम, और वो कह रहे हैं मैडम तुहानू जी आया नू शो बड़ा जबरदस्त जा रहा है। बाबर अली साहब उन्होंने जनाब सानू बहुत प्यारे प्यारे स्माइलीज भेजियां, उन्होंने सानू अपना दिल ही भेज दिता, और वो कह रहे हैं जी वो भी सानू सुन रहे ने और प्रोग्राम नू पसंद कर रहे ने। बहुत शुक्रिया सारियां दा सुनन वालियां दा, और तुहानू मैं भी दस दिंदा जावां कि तुसी सानू टैक्सट मैसेज भी कर सकदे हो 8881 दे उत्ते। करना की है कि सिर्फ अपने मोबाइल दी राइट ऑप्शन दे विच जाना है, उत्थे FM 95 लिखना है, स्पेस देनी है, अपना नाम लिखना है, फिर स्पेस दे के जगह दा नाम लिखना है, फिर स्पेस दे के, और जनाब तुसी मैसेज अपना टाइप करके सानू सेंड कर देना है 8881 ते, यानी कि 888-1 ਦੇ ਉੱਤੇ। ਠੀਕ ਹੈ ਜੀ, ਔਰ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਅੱਜ ਸਾਡੇ ਇਸ ਪੰਜਾਬੀ ਵਿਹੜੇ ਦੇ ਵਿੱਚ ਜਿਹੜੇ ਸਾਡੇ ਖਸੂਸੀ ਗੈਸਟ ਨੇ ਉਹ ਸਾਡੇ DG ਪਿਲਾਕ ਮੋਹਤਰਮਾ ਬਿਨਿਸ਼ ਫਾਤਮਾ ਸਾਹੀ ਸਾਹਿਬਾ ਨੇ। ਔਰ ਮੈਡਮ ਅਸੀਂ ਇਸ ਤੋਂ ਪਹਿਲੇ ਗੱਲਬਾਤ ਕਰ ਰਹੇ ਸੀ ਤੁਹਾਡੇ ਨਾਲ, ਔਰ ਤੁਸੀਂ ਸਾਨੂੰ ਕੁਝ ਆਪਣੀ ਸਰਵਿਸ ਦੇ ਬਾਰੇ ਦੱਸਿਆ, ਮਗਰ ਚੂੰਕਿ ਹੁਣ ਮੈਡਮ ਤੁਸੀਂ ਸਾਡੇ ਕੋਲ ਇੱਥੇ ਪਿਲਾਕ ਦੇ ਵਿੱਚ, ਔਰ ਪਿਛਲੇ ਸਾਲ ਜਿਹੜਾ ਅਸੀਂ ਸਾਡਾ ਗੁਜ਼ਾਰਿਆ ਹੋਇਆ ਇੱਕ ਉਹਦੇ ਵਿੱਚ ਅਸੀਂ ਕਾਫੀ ਸਾਰੇ ਪ੍ਰੋਗਰਾਮ ਕੀਤੇ, ਕਲਚਰਲ ਐਕਟੀਵਿਟੀਜ਼ ਸਾਡੇ ਕੋਲ ਇੱਥੇ ਹੋਈਆਂ, ਸੋ ਕੈਸਾ ਲਗਾ ਇਹ ਸਾਰੀਆਂ ਚੀਜ਼ਾਂ ਦੇ ਵਿੱਚ, ਔਰ ਜਿਹੜਾ ਪਬਲਿਕ ਦਾ ਇੰਟਰੈਕਸ਼ਨ, ਹੁਣ ਰੀਸੈਂਟਲੀ ਅਸੀਂ ਇੱਕ ਜਿਹੜਾ ਮਿਊਜ਼ੀਕਲ ਪ੍ਰੋਗਰਾਮ ਕੀਤਾ ਵਿਸਾਖੀ ਦਾ, ਵੈਸੇ ਤਾਂ ਦਿਹਾੜ ਸੀ, ਔਰ ਉਹਦੇ ਵਿੱਚ ਜਿਸ ਤਰ੍ਹਾਂ ਲੋਕਾਂ ਦੀ ਸ਼ਮੂਲੀਅਤ ਸੀ, ਸੋ ਕੈਸਾ ਲਗਾ? ਬਹੁਤ ਹੀ ਅੱਛਾ ਲੱਗਿਆ, ਮੇਰਾ ਖਿਆਲ ਹੈ ਕਿ ਬਹੁਤ ਹੀ, ਮੈਂ ਤੁਹਾਨੂੰ ਪਹਿਲੇ ਵੀ ਇਹ ਗੱਲ ਕਰ ਰਹੀ ਸੀ ਨਾ ਕਿ ਸਾਡਾ ਮਿਊਜ਼ਿਕ, ਸਾਡੀ ਕਲਚਰਲ ਪਰਫਾਰਮੈਂਸਿਸ, ਸਾਡਾ ਫੂਡ ਇਤਨਾ ਖੂਬਸੂਰਤ, ਵੈਸੇ ਤਾਂ ਇਸ ਦੀ ਬੜੀ ਡਿਮਾਂਡ ਹੈ ਖਾਸ ਤੌਰ 'ਤੇ ਸਾਡੇ ਯੂਥ ਵਿੱਚ, ਔਰ ਲੈਂਗੁਏਜ ਵੀ ਸਾਡੀ ਇਤਨੀ ਸੋਹਣੀ ਹੈ, ਇਹਨਾਂ ਚੀਜ਼ਾਂ ਦੇ ਕੀ ਕਹਿਣਾ ਚਾਹੀਦਾ, ਉਹਨਾਂ ਦੇ ਨਾਲ ਮਿਲਦੇ ਜੁਲਦੇ ਅਸੀਂ ਫਿਰ ਪੰਜਾਬੀ ਜ਼ਬਾਨ ਦੀ ਜਿਹੜੀ ਖੂਬਸੂਰਤੀ ਹੈ ਉਹ ਸਾਰਾ ਮਿਲ ਮਿਲਾ ਕਰ ਇੱਕ ਬੜਾ ਹੀ ਖੂਬਸੂਰਤ ਜਿਹੜਾ ਹੈ ਉਹ ਕੰਬੀਨੇਸ਼ਨ ਹੈ, ਔਰ ਇੱਥੇ ਬੜਾ ਮਜ਼ੇ ਦਾ ਕੰਮ ਹੈ ਬਈ, ਹੱਲਾ ਗੁੱਲਾ ਔਰ ਆਲ ਦਾ ਟਾਈਮ ਤੁਸੀਂ ਬਸ ਇੰਜੋਏ ਕਰ ਰਹੇ ਹੋ ਜੋ ਵੀ ਕੁਛ ਹੈ। ਹੁਣ ਜਿਸ ਤਰ੍ਹਾਂ ਸਾਡਾ ਇਦਾਰਾ ਜਿਹੜਾ ਹੈ ਉਹ ਮੁਖਤਲਿਫ ਦਿਹਾੜ ਮਨਾਉਂਦਾ ਹੈ, ਮੈਨੂੰ ਯਾਦ ਹੈ ਜਦੋਂ ਪਿਛਲੇ ਸਾਲ ਅਸੀਂ ਪੰਜਾਬ ਸਕਾਫਤ ਦਿਹਾੜ ਮਨਾਇਆ ਸੀ, ਔਰ ਮੈਨੂੰ ਇਹ ਵੀ ਮੌਕਾ ਮਿਲਿਆ ਕਿ ਮੈਂ ਮੁਖਤਲਿਫ TV ਚੈਨਲਸ ਦੇ ਉੱਤੇ ਜਾ ਕੇ ਵੀ ਇਸ ਦੇ ਉੱਤੇ ਗੱਲ ਕੀਤੀ, ਔਰ ਇੰਟਰੈਕਸ਼ਨ ਮੇਰੀ ਬੱਚਿਆਂ ਨਾਲ ਵੀ ਬਹੁਤ ਹੋਈ ਇਹਨਾਂ ਦੇ ਉੱਤੇ, ਔਰ ਇਸ ਸਾਲ ਵੀ ਅਸੀਂ ਉਹ ਪੰਜਾਬ ਸਕਾਫਤ ਦਿਹਾੜ ਜਿਹੜਾ ਹੈ ਉਹ ਚੇਤ ਪਹਿਲੀ ਚੇਤ ਨੂੰ ਇਸ ਤਰ੍ਹਾਂ ਬੜੇ ਧੂਮ ਧੜੱਕੇ ਨਾਲ ਮਨਾਇਆ ਦੇ ਨਾਲ ਅਸੀਂ ਮਨਾਇਆ। ਇਸੀ ਤਰ੍ਹਾਂ ਖਾਹਿਸ਼ ਹੈ ਵੇ ਕਿ ਇਹ ਸਾਡਾ ਜਿਹੜਾ ਪਲੇਟਫਾਰਮ ਹੈ ਇਹ ਸਾਡੀ ਜਿਹੜੀ ਰੇਤਲ ਦੀਆਂ ਤੁਸੀਂ ਸਮਝੋ ਪੁਰਾਣੀ ਜ਼ਰਾ ਇਸ ਤਰ੍ਹਾਂ ਗੁੰਮਸ਼ੁਦਾ ਸਾਡੇ ਜਿਹੜੇ ਖਜ਼ਾਨੇ ਨੇ ਨਾ ਜਿਨ੍ਹਾਂ ਦੇ ਉੱਤੇ ਹੁਣ ਕੁਛ ਵਕਤ ਦੀ ਮੱਟੀ ਗਰਦ ਬਹਿ ਗਈ ਹੈ, ਜਿਹੜੇ ਹੁਣ ਥੋੜ੍ਹੇ ਸਾਡੇ ਉਤਨੇ ਜ਼ਿਆਦਾ ਖਾਸ ਤੌਰ 'ਤੇ ਸਾਡੇ ਅਰਬਨ ਕਲਚਰ ਵਿੱਚ ਇਤਨੇ ਜ਼ਿਆਦਾ ਆਮ ਨਹੀਂ ਰਹਿ ਗਏ, ਉਹਨਾਂ ਨੂੰ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਯੂਥ ਨੂੰ ਸਾਰਿਆਂ ਨੂੰ ਔਰ ਸਾਡੇ ਐਲਡਰਲੀ ਜਿਹੜੇ ਨੇ ਜਿਹੜਾ ਇੱਕ ਨੋਸਟੈਲਜੀਆ ਹੈ ਉਹਨਾਂ ਦਾ ਇਹਨਾਂ ਮੇਲਿਆਂ ਠੇਲਿਆਂ ਦਾ, ਅਤੇ ਸਾਨੂੰ ਇਹ ਮੌਕਾ ਮਿਲਦਾ ਹੈ, ਇਹ ਪਲੇਟਫਾਰਮ ਉਹ ਮੌਕਾ ਫਰਾਹਮ ਕਰਦਾ ਕਿ ਅਸੀਂ ਉਹ ਮੇਲੇ ਠੇਲੇ ਉਹ ਪੁਰਾਣੀਆਂ ਰਸਮਾਂ ਰਿਵਾਜ਼ਾਂ ਨੂੰ ਦੁਬਾਰਾ ਕਿਸੇ ਸੂਰਤ ਵਿੱਚ ਅਸੀਂ ਲੈ ਕੇ ਆਈਏ ਸਾਹਮਣੇ, ਤਾਂ ਕਿ ਅਸੀਂ ਆਪਣੇ ਸਾਰੀ ਦੁਨੀਆਂ ਨੂੰ ਦਿਖਾ ਸਕੀਏ ਕਿ ਸਾਡੀ ਸਕਾਫਤ, ਦੇਖੋ ਅਸੀਂ ਦੁਨੀਆਂ ਦੀ ਵਨ ਆਫ ਦੀ ਓਲਡੈਸਟ ਸਿਵਿਲਾਈਜੇਸ਼ਨ ਆ, ਬਿਲਕੁਲ ਇੰਡਸ ਵੈਲੀ ਸਿਵਿਲਾਈਜੇਸ਼ਨ ਜਿਹੜੀ ਹੈ, ਔਰ ਇਤਨੀ ਰਿਜ਼ੀਲੀਅੰਸ ਹੈ ਇਸ ਦੇ ਵਿੱਚ ਕਿ ਇਹ ਕੰਟੀਨਿਊਸਲੀ ਚੱਲਦੀ ਆ ਰਹੀ ਹੈ, ਔਰ ਇਸਦੀ ਜ਼ਬਾਨ ਤੁਸੀਂ ਦੇਖੋ ਮਹਿਰਗੜ੍ਹ ਦੇ ਜ਼ਮਾਨੇ ਤੋਂ ਇਹ ਸਿਵਿਲਾਈਜੇਸ਼ਨ ਹੈ, ਔਰ ਇਸ ਜ਼ਬਾਨ ਦੀ ਜਿਹੜੀ ਇਹ ਦਾਗ ਬੇਲ ਉਸ ਵਕਤ ਦੀ ਹੈ, ਔਰ ਇਸ ਦੇ ਵਿੱਚ ਇਤਨੀ ਖੂਬਸੂਰਤੀ ਉਤਨੀ ਗਹਿਰਾਈ ਹੈ, ਔਰ ਇਸਦਾ ਕਲਚਰ ਇਤਨਾ ਖੂਬਸੂਰਤ ਔਰ ਇਤਨਾ ਵਰਸਟਾਈਲ ਹੈ, ਇਸ ਦੇ ਮੇਲੇ ਠੇਲੇ ਖੁਸ਼ੀ ਈਵਨ ਮਿਲ ਬਹਿ ਕੇ ਬਹਿਣ ਦੇ ਬਹਾਨੇ ਨੇ ਜਿਹੜੇ ਅਸੀਂ ਲੱਭਦੇ ਹਾਂ, ਈਵਨ ਨੌਜਵਾਨਾਂ ਨੂੰ ਜਦੋਂ ਅਸੀਂ ਇਨਵੋਲਵ ਕਰ ਲੈਂਦੇ ਹਾਂ। ਬਿਲਕੁਲ, ਦੇਖੋ ਕਿਸੇ ਜ਼ਮਾਨੇ ਸਾਰੇ ਉੱਤੇ ਸਖੀਆਂ ਸਹੇਲੀਆਂ ਇਕੱਠੀਆਂ ਦਰਖਤਾਂ ਦੇ ਥੱਲੇ, ਔਰ ਸ਼ਾਮ ਨੂੰ ਚੰਦ ਦੀ ਰੋਸ਼ਨੀ 'ਚ ਦੋਸਤ ਬਾਲ ਸਾਰੇ ਜਿਹੜੇ ਨੇ ਉਹ ਖੇਡਦੇ ਨੇ, ਚੁਪਾਲਾਂ 'ਚ ਬੈਠੇ ਨੇ, ਗੱਲਾਂ ਬਾਤਾਂ ਕਰਦੇ ਨੇ, ਉਹਨਾਂ ਗੱਲਾਂ ਬਾਤਾਂ ਵਿੱਚ ਉਹ ਇੱਕ ਐਸਾ ਨਹੀਂ ਸੀ ਕਿ ਵਕਤ ਜ਼ਾਇਆ ਹੋ ਰਿਹਾ ਹੈ ਜਾਂ ਕੋਈ ਫੱਕੜਬਾਜ਼ੀ ਹੈ ਜਿਹੜੀ ਹੋ ਰਹੀ ਹੈ, ਉਹ ਬੜਾ ਹੀ ਕੋਈ ਕਲਾਸ ਦੇ ਚੀਜ਼ਾਂ ਸੀਗੀਆਂ ਜਿਹੜੀਆਂ ਉਹਨਾਂ ਦਾ ਜ਼ਿਕਰ ਹੁੰਦਾ ਸੀ, ਜਿਹੜੀਆਂ ਪੜ੍ਹੀਆਂ ਜਾਂਦੀਆਂ ਸੀਗੀਆਂ, ਸੁਣਾਈਆਂ ਜਾਂਦੀਆਂ ਸੀਗੀਆਂ, ਜਿਹੜਾ ਇੱਕ ਰਿਵਾਜ਼ ਸੀ ਸਾਡਾ। ਅਤੇ ਵਿਸਾਖੀ ਮਨਾਉਣ ਦਾ ਵੀ ਇੱਕ ਉਹ ਆਈਡੀਆ ਇਹ ਸੀਗਾ ਕਿ ਸਾਡੇ ਮੇਲੇ ਜਿਹੜੇ ਹੁਣ ਆਹਿਸਤਾ ਆਹਿਸਤਾ ਭੁੱਲਦੇ ਜਾ ਰਹੇ ਹਾਂ ਅਸੀਂ ਲੋਕ, ਖਾਸ ਤੌਰ 'ਤੇ ਜਿਹੜਾ ਇਹ ਸਾਡਾ ਲਹਿੰਦੇ ਦਾ ਪੰਜਾਬ ਹੈ, ਅਤੇ ਵਿੱਚ ਜ਼ਰਾ ਇਤਨੇ ਜ਼ਿਆਦਾ ਸਾਡੀ ਜ਼ੀਲ ਜ਼ੈਸਟ ਥੋੜ੍ਹੀ ਕਮ ਹੋ ਗਈ ਹੈ ਆਪਣੇ ਮੇਲੇ ਮਨਾਉਣ ਦੀ, ਅਤੇ ਉਹ ਇੱਕ ਐਫਰਟ ਸੀ, ਔਰ ਜਿਹੜੀ ਉਸ ਐਫਰਟ ਦੇ ਵਿੱਚ ਜਿਸਨੀ ਮਾਸ਼ਾਅੱਲਾ ਪਾਰਟੀਸੀਪੇਸ਼ਨ ਸੀਗੀ ਔਰ ਜਿਤਨੀ ਜ਼ਿਆਦਾ ਲੋਕਾਂ ਦੀ ਸ਼ਮੂਲੀਅਤ ਸੀ,
ਤੇ ਮਤਲਬ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਇਸ ਤਰ੍ਹਾਂ ਦੇ ਮੇਲੇ ਠੇਲੇ ਦੇਖਣੇ ਔਰ ਉਹਨਾਂ ਵਿੱਚ ਪਾਰਟਿਸਿਪੇਟ ਕਰਨਾ? ਬਿਲਕੁਲ ਬਿਲਕੁਲ, ਔਰ ਬੱਚੇ ਬੜੇ ਸ਼ੌਕ ਨਾਲ ਜਾਂਦੇ ਨੇ, ਉਹਨਾਂ ਦੀ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਨਵੀਂ ਨਵੀਂ ਚੀਜ਼ਾਂ ਦੇਖਦੇ ਨੇ। ਅੱਛਾ ਮੈਡਮ, ਮੈਂ ਵਿੱਚ ਨਾ ਤੁਹਾਡੀ ਗੱਲ ਕਰਨਾ ਚਾਹਾਂਗਾ, ਔਰ ਇਸ ਵੇਲੇ ਮਹਿਰ ਅਬਾਸ ਸਾਹਿਬ ਉਹਨਾਂ ਨੇ ਕਿਹਾ ਜੀ ਪ੍ਰੋਗਰਾਮ ਤੁਹਾਡਾ ਬੜਾ ਚੰਗਾ, ਕਰਾਮਤ ਆਸ਼ਿਕ ਸਾਹਿਬ ਕਹਿ ਰਹੇ ਨੇ ਜੀ FC ਕਾਲਜ ਤੋਂ ਤੁਹਾਨੂੰ ਸਲਾਮ ਕਰ ਰਹੇ ਨੇ ਔਰ ਕਹਿ ਰਹੇ ਨੇ ਮੈਡਮ ਔਰ ਅਸਲਾਮ ਅਲੈਕਮ। ਅਕਰਮ ਹਾਸ਼ਮੀ ਸਾਹਿਬ ਨੇ ਬਸੀਰਪੁਰ ਉਕਾੜਾ ਤੋਂ, ਉਹ ਕਹਿ ਰਹੇ ਨੇ ਜੀ ਬਹੁਤ ਖੂਬ। ਐਮ ਰਜ਼ਾ ਚੌਧਰੀ ਸਾਹਿਬ ਕਹਿ ਰਹੇ ਨੇ ਅਸਲਾਮ ਅਲੈਕਮ ਜੀ ਆਇਆਂ ਨੂੰ, ਸੁਪਰ ਡੁਪਰ ਸ਼ੋ। ਉਸ ਤੋਂ ਬਾਅਦ ਏਜਾਜ਼ ਅਲੀ ਸਾਹੂ, ਫਾਇਜ਼ਾ ਨਸੀਰ, ਸਜਾਦ ਅਲੀ ਲਾਡਲਾ, ਇਹ ਵੀ ਸਾਨੂੰ ਸੁਣ ਰਹੇ ਨੇ। ਉਸ ਤੋਂ ਬਾਅਦ ਸਪੈਸ਼ਲ ਸਲਾਮ ਫਰਾਮ ਫਾਇਜ਼ਾ ਨਸੀਰ ਜ਼ੂਨੀ ਰੁਬੀਨਾ ਜੀ, ਇਹ ਵੀ ਸਲਾਮ ਤੁਹਾਨੂੰ ਕਹਿ ਰਹੇ ਨੇ। ਸ਼ਹਿਜ਼ਾਦ ਗਿੱਲ ਸਾਹਿਬ ਵੀ ਤੁਹਾਨੂੰ ਸਲਾਮ ਕਹਿ ਰਹੇ ਨੇ। ਅੱਛਾ ਮੈਡਮ, ਅਸੀਂ ਇੱਕ ਕੰਪੀਟੀਸ਼ਨ ਵੀ ਕਰਾਇਆ ਸੀ ਜਿਹੜੇ ਸਾਡੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਨੇ ਤਮਾਮ, ਉਹਨਾਂ ਦੇ ਮਾਪਿਆਂ ਔਰ ਮੇਰਾ ਚਾਹੀ, ਉਹਦੇ ਉੱਤੇ ਵੀ ਜ਼ਰੂਰ ਗੱਲਬਾਤ ਕਰਾਂਗੇ ਔਰ ਜਿਹੜੇ ਸਾਡੇ ਸਟੂਡੈਂਟਸ ਇਸ ਵੇਲੇ ਸਾਨੂੰ ਸੁਣ ਰਹੇ ਨੇ, ਸੋ ਤੁਹਾਨੂੰ ਮੈਂ ਕਹਾਂਗਾ ਕਿ ਤੁਸੀਂ ਸਾਡੀ ਗੱਲਬਾਤ ਜ਼ਰੂਰ ਸੁਣਨਾ, ਕਿਉਂਕਿ ਇੱਕ ਤਾਂ ਅਸੀਂ ਉਹ ਮੁਕਾਬਲਾ ਕਰਾਇਆ ਸੀ, ਪਹਿਲਾ ਪੰਜਾਬੀ ਨਾਟਕ ਅਸੀਂ ਮੁਕਾਬਲਾ ਕਰਾਇਆ ਸੀ ਆਲ ਪੰਜਾਬ, ਸੋ ਅਸੀਂ ਹੋਰ ਵੀ ਕੁਝ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲੈ ਰਹੇ ਹਾਂ, ਸੋ ਉਹਨਾਂ ਦੇ ਬਾਰੇ 'ਚ ਅਸੀਂ ਗੱਲਬਾਤ ਕਰ ਰਹੇ ਹਾਂ, ਮਗਰ ਪਹਿਲਾਂ ਇੱਕ ਮੈਂ ਗਾਣਾ ਹੋਰ ਸੁਣ ਗਾਣਾ ਸੁਣ ਲੈਣੇ, ਚਿੱਟਾ ਚੋਲਾ ਸੁਣ ਲਈਏ। ਜੀ ਜੀ, ਬਿਲਕੁਲ ਜਨਾਬ, ਮੁਸ਼ਤਾਕ ਚੀਨਾ ਦੀ ਆਵਾਜ਼ ਦੇ ਵਿੱਚ ਗਾਣਾ ਹੈਗਾ ਵੇ, ਸੁਣੋ, ਇੰਜੋਏ ਕਰੋ, ਅਸੀਂ ਆਨੇ ਆ ਪਰਤ ਕੇ ਜੀ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਜੀ ਆਇਆਂ ਨੂੰ, ਤੁਸੀਂ ਸੁਣਦੇ ਹੋ FM 95 ਪੰਜਾਬ ਰੰਗ ਔਰ ਪੰਜਾਬ ਰੰਗ ਤੇ ਜਨਾਬ, ਮੈਂ ਤੁਹਾਡੇ ਨਾਲ ਹਸਨ ਜਲੀਲ, ਮੇਰੇ ਨਾਲ ਨੇ ਸ਼ਾਜ਼ੀਆ ਸਈਦ ਔਰ ਸਾਡੇ ਅੱਜ ਦੀ ਖਾਸ ਮਹਿਮਾਨ ਡੀਜੀ ਪਲਾਕ ਮੋਹਤਰਮਾ ਬਿਨਿਸ਼ ਫਾਤਿਮਾ ਸਾਹੀ ਸਾਹਿਬਾ, ਔਰ ਅਸੀਂ ਗੱਲਬਾਤ ਕਰ ਰਹੇ ਸੀ ਕਿ ਜਨਾਬ ਅਸੀਂ ਇਸ ਸਾਲ ਨੌਜਵਾਨਾਂ ਲਈ ਕਾਫੀ ਪ੍ਰੋਗਰਾਮ ਇੱਥੇ ਕੀਤੇ ਔਰ ਉਹਨਾਂ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਔਰ ਨਵੇਕਲਾ ਪ੍ਰੋਗਰਾਮ ਸੀ। ਥੀਏਟਰ ਦੇ ਵਿੱਚ ਹਰ ਬੰਦੇ ਦਾ ਮਤਲਬ ਸ਼ੌਕ ਹੁੰਦਾ, ਹਰ ਬੰਦੇ ਨੂੰ ਥੀਏਟਰ ਵੇਖਣ ਦਾ ਸ਼ੌਕ ਹੁੰਦਾ ਔਰ ਇੱਕ ਜਿਹੜਾ ਪੈਰਲ ਥੀਏਟਰ ਹੈ ਉਹ ਹਰ ਬੰਦਾ ਉਹਦੇ 'ਚ ਬੜੀ ਇੰਟਰਸਟ ਲੈਂਦਾ ਹੋਵੇ, ਔਰ ਸਾਡੇ ਜਿਹੜੇ ਨੌਜਵਾਨ ਯੂਨੀਵਰਸਿਟੀਆਂ 'ਚ ਕਾਲਜਿਸ ਵਿੱਚ ਪੜ੍ਹਦੇ ਨੇ ਉਹ ਖਸੂਸੀ ਤੌਰ 'ਤੇ ਉਹਨਾਂ ਦੀਆਂ ਸੋਸਾਇਟੀਜ਼ ਹੁੰਦੀਆਂ ਨੇ ਯੂਨੀਵਰਸਿਟੀਜ਼ ਔਰ ਕਾਲਜਿਸ ਦੇ ਵਿੱਚ ਜਿੱਥੇ ਉਹ ਪਰਫੋਰਮ ਕਰਦੇ ਨੇ, ਮਗਰ ਜਦੋਂ ਵੀ ਕੋਈ ਅਸੀਂ ਕਿਧਰੇ ਵੇਖਣ ਜਾਂਦੇ ਹਾਂ ਤਾਂ ਜਾਂ ਤਾਂ ਉੱਥੇ ਸਾਨੂੰ ਉਰਦੂ ਡਰਾਮਾਜ਼ ਮਿਲਦੇ ਨੇ ਜਾਂ ਫਿਰ ਇੰਗਲਿਸ਼ ਦੇ ਵਿੱਚ ਡਰਾਮਾ ਪਰਫੋਰਮ ਕੀਤਾ ਜਾਂਦਾ, ਮਗਰ ਇਸ ਸਾਲ ਅਸੀਂ ਕੋਸ਼ਿਸ਼ ਕੀਤੀ ਔਰ ਅਸੀਂ ਇਹ ਆਰ ਕੀਤਾ ਕਿ ਅਸੀਂ ਨੌਜਵਾਨਾਂ ਨੂੰ ਇਹ ਕਵੀਏ ਕਿ ਜੀ ਤੁਸੀਂ ਪੰਜਾਬੀ ਦੇ ਵਿੱਚ ਡਰਾਮਾ ਪਰਫੋਰਮ ਕਰੋ। ਸੋ ਮੈਡਮ, ਕੈਸਾ ਰਿਹਾ ਐਕਸਪੀਰੀਅੰਸ? ਮੈਨੂੰ ਯਾਦ ਹੈ ਤੁਸੀਂ ਇਹ ਕਿਹਾ ਸੀ ਕਿ ਪਤਾ ਨਹੀਂ ਮੁੰਡੇ ਪੰਜਾਬੀ 'ਚ ਕਰਦੇ ਨੇ ਜਾਂ ਨਹੀਂ ਕਰਦੇ, ਔਰ ਕਿੰਨੀਆਂ ਯੂਨੀਵਰਸਿਟੀਆਂ ਸਾਡੇ ਕੋਲ ਆ ਗਈਆਂ ਫਿਰ? ਨਹੀਂ ਨਹੀਂ, ਆਈਡੀਆ ਵੀ ਇਹੀ ਸੀਗਾ। ਦੇਖੋ ਜਦੋਂ ਜਿਸ ਵਕਤ ਇਹ ਖਿਆਲ ਅਸੀਂ ਕਨਸੀਵ ਕਰ ਰਹੇ ਸੀ ਕਿ ਅਸੀਂ ਇੱਕ ਇੰਟਰ ਯੂਨੀਵਰਸਿਟੀ ਡਰਾਮਾ ਕੰਪੀਟੀਸ਼ਨ ਕਰਾਉਣਾ ਹੈ, ਅਤੇ ਮਕਸਦ ਇਹੀ ਸੀਗਾ ਕਿ ਉਹ ਆਪਣੀ ਰੀਜਨਲ ਲੈਂਗੁਏਜ ਵਿੱਚ ਕਰਨਗੇ, ਆਪਣੀ ਬੋਲੀ ਵਿੱਚ ਕਰਨਗੇ, ਔਰ ਇਹ ਇੱਕ ਤਰੀਕਾ ਹੈ ਜ਼ਬਾਨ ਨੂੰ ਪ੍ਰਮੋਟ ਕਰਨ ਦਾ। ਦੇਖੋ ਥੀਏਟਰ ਪੰਜਾਬ ਵਿੱਚ ਥੀਏਟਰ ਦੀ ਰਵਾਇਤ ਬੜੀ ਪੁਰਾਣੀ ਹੈ, ਮੁਖਤਲਿਫ ਤਰ੍ਹਾਂ ਦੇ ਨਾਲ ਸਟਰੀਟ ਥੀਏਟਰ ਸੀਗਾ, ਨੌਟੰਕੀਆਂ ਹੁੰਦੀਆਂ ਸੀਗੀਆਂ ਮੇਲਿਆਂ ਠੇਲਿਆਂ ਦੇ ਉੱਤੇ, ਔਰ ਜਿਸ ਵਕਤ ਇਹ ਸਾਡੇ ਕੋਲ ਟੈਕਨੋਲੋਜੀ ਦੀ ਇਤਨੀ ਭਰਮਾਰ ਨਹੀਂ ਸੀਗੀ, ਉਸ ਵੇਲੇ ਬੜੀ ਇੱਕ ਵੱਡੀ ਐਂਟਰਟੇਨਮੈਂਟ ਦਾ ਜ਼ਰੀਆ ਸੀ ਔਰ ਲੋਕ ਇਹਨਾਂ ਵਾਸਤੇ ਇੰਤਜ਼ਾਰ ਕਰਦੇ ਸੀਗੇ। ਬਾਲੀ ਜੱਟੀ ਔਰ ਆਲਮ ਲੋਹਾਰ ਲਾਈਕ ਇਹ ਲੋਕ ਫੇਮਸ ਸੀ ਆਪਣੇ ਦੌਰ 'ਚ, ਆਪਣਾ ਜਿਹੜਾ ਇੱਕ ਮੋਬਾਈਲ ਥੀਏਟਰ ਟਾਈਪ ਲੈ ਕੇ ਪਿੰਡਾਂ ਵਿੱਚ ਜਾਂਦੇ ਸੀ ਔਰ ਮੇਲਿਆਂ ਠੇਲਿਆਂ 'ਤੇ ਪਰਫੋਰਮ ਕਰਦੇ ਸੀ। ਬਿਲਕੁਲ ਬਿਲਕੁਲ, ਔਰ ਉਸੀ ਰਵਾਇਤ ਨੂੰ ਅਸੀਂ ਅੱਗੇ ਫਿਰ ਲੈ ਕੇ ਆਉਣਾ ਸੀ, ਔਰ ਅਸੀਂ ਇਹ ਸੋਚਿਆ ਕਿ ਕਿਉਂਕਿ ਪਲਾਕ ਹੈ ਅਤੇ ਫਿਰ ਸਾਨੂੰ ਤਾਂ ਫਿਰ ਰੀਜਨਲ ਲੈਂਗੁਏਜ ਦੇ ਉੱਤੇ ਹੀ ਗੱਲ ਕਰਨੀ ਚਾਹੀਦੀ ਔਰ ਸਾਨੂੰ ਇਹ ਪੰਜਾਬ ਦੀ ਬੋਲੀਆਂ ਦੇ ਉੱਤੇ ਹੀ ਗੱਲ ਕਰਨੀ ਹੈ, ਅਤੇ ਇਸ ਲਈ ਫਿਰ ਅਸੀਂ ਕਿਹਾ ਕਿ ਤੁਸੀਂ ਪੰਜਾਬੀ ਪੰਜਾਬ ਵਿੱਚ ਬੋਲਣ ਵਾਲੀਆਂ ਜਿਤਨੀਆਂ ਵੀ ਜ਼ਬਾਨਾਂ ਅਤੇ ਲਹਿਜੇ ਨੇ ਤੁਸੀਂ ਉਹਨਾਂ ਵਿੱਚ ਕਿਸੇ ਦੇ ਵਿੱਚ ਵੀ ਤੁਸੀਂ ਪਰਫੋਰਮ ਕਰ ਸਕਦੇ ਹੋ। ਅਤੇ ਜਿਹੜੇ ਰਿਜ਼ਲਟਸ ਸੀਗੇ ਉਹ ਦੇਵਰ ਅਮੇਜ਼ਿੰਗ, ਮਤਲਬ ਸਾਡੇ ਕੋਲ ਲੋਕ ਆਏ ਨੇ ਜੀ ਖੁਸ਼ਾਬ ਤੋਂ, ਬਹਾਵਲਪੁਰ ਤੋਂ, ਹਾਂਜੀ ਸਾਡੇ ਕੋਲ ਗੁਜਰਾਂਵਾਲਾ ਤੋਂ, ਫੈਸਲਾਬਾਦ ਤੋਂ, ਸਰਗੋਧਾ ਤੋਂ, ਲਾਹੌਰ ਦੇ ਇੱਤੇ ਇੰਸਟੀਟਿਊਟਸ ਨੇ ਜਿਨ੍ਹਾਂ ਨੇ ਪਾਰਟੀਸਿਪੇਟ ਕੀਤਾ, ਔਰ ਜਿਹੜਾ ਮੇਰਾ ਖਿਆਲ ਸੀਗਾ ਕਿ ਸ਼ਾਇਦ ਸਾਡੇ ਅਰਬਨ ਜਿਹੜੇ ਅਰਬਨਾਈਜ਼ਡ ਯੂਥ ਜਿਹੜਾ ਹੈ ਸਾਡਾ, ਸ਼ਾਇਦ ਉਹ ਉਤਨਾ ਅੱਛਾ ਨਾ ਇਸਨੂੰ ਰਿਸਪੋਂਡ ਕਰੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੇ ਬਹੁਤ ਕੀ ਕਹਿਣਾ ਚਾਹੀਦਾ, ਓਵਰਵੈਲਮਿੰਗ ਸੀਗਾ ਰਿਸਪੋਂਡ, ਔਰ ਬਹੁਤ ਹੀ ਕੋਈ ਸ਼ਾਨਦਾਰ ਇਵੈਂਟ ਸੀਗਾ। ਅਨਫੋਰਚੁਨੇਟ ਹੈ ਕਿ ਅਸੀਂ ਉਹ ਬਹੁਤ ਜ਼ਿਆਦਾ ਉਸਨੂੰ ਲੋਕਾਂ ਤੱਕ ਜਨਰਲ ਪਬਲਿਕ ਲਈ ਉਸ ਤਰ੍ਹਾਂ ਨਹੀਂ ਲੈ ਕੇ ਜਾ ਸਕੇ, ਮਗਰ ਕਿਉਂਕਿ ਪਹਿਲਾ ਸੀਗਾ ਆਪਣੀ ਨੋਈਅਤ ਦਾ ਪ੍ਰੋਗਰਾਮ ਅਤੇ ਸਾਡਾ ਵੀ ਪਹਿਲੀ ਦਫ਼ਾ ਸੀ,
ਤੇ ਹੁਣ ਇਨਸ਼ਾਅੱਲਾ ਅਸੀਂ ਜਿਹੜਾ ਇਸ ਸਾਲ ਜਦੋਂ ਅਸੀਂ ਪਲਾਨ ਕਰਾਂਗੇ ਇਸ ਪ੍ਰੋਗਰਾਮ ਨੂੰ ਤੇ ਅਸੀਂ ਇਸੇ ਤਰ੍ਹਾਂ ਕਰਾਂਗੇ ਕਿ ਇਸ ਨੂੰ ਪਬਲਿਕ ਵਾਸਤੇ ਜਨਰਲ ਪਬਲਿਕ ਵਾਸਤੇ ਪ੍ਰੋਪਰ ਪਬਲਿਸਾਈਜ਼ ਕਰਕੇ ਔਰ ਜਨਰਲ ਪਬਲਿਕ ਵਾਸਤੇ ਖੋਲਾਂਗੇ ਵੀ ਔਰ ਬੱਚਿਆਂ ਨੂੰ ਵੀ ਅਸੀਂ ਦੱਸਾਂਗੇ ਕਿ ਇਟਸ ਲਾਈਕ ਵਿਲ ਬੀ ਉਹਨਾਂ ਨੂੰ ਅਸੀਂ ਪ੍ਰੋਪਰ ਇੱਕ ਜੈਨੂਇਨ ਆਡੀਅੰਸ ਦੇ ਸਾਹਮਣੇ ਪਰਫਾਰਮ ਕਰਨ ਦਾ ਮੌਕਾ ਵੀ ਦੇਵਾਂਗੇ ਅੱਛਾ ਮੈਡਮ ਇਹਦੇ ਵਿੱਚ ਕਿਆ ਮਤਲਬ ਹੁਣ ਅਸੀਂ ਕੁਝ ਗੱਲਾਂ ਇਸ ਤਰ੍ਹਾਂ ਵੀ ਕਰ ਲੈਂਦੇ ਹਾਂ ਸਵਾਲ ਚਾਹੁੰਦੇ ਕਿ ਮਤਲਬ ਅਸੀਂ ਫਿਊਚਰ ਦੇ ਵਿੱਚ ਕਿਆ ਕੋਈ ਹੈ ਪਲਾਨ ਕਿ ਅਸੀਂ ਹੁਣ ਜਿਹੜੇ ਸਕੂਲਸ ਔਰ ਕਾਲਜਿਸ ਵਾਸਤੇ ਵੀ ਇਹਨੂੰ ਲੈ ਕੇ ਜਾਵਾਂਗੇ ਇਸੇ ਕੰਪੀਟੀਸ਼ਨ ਨੂੰ ਸਕੂਲ ਲੈਵਲ ਔਰ ਕਾਲਜ ਲੈਵਲ ਤੇ ਬਿਲਕੁਲ ਬਿਲਕੁਲ ਇਹ ਸਾਡਾ ਬਿਲਕੁਲ ਇਹ ਇਰਾਦਾ ਹੈ ਦੇਖੋ ਮੈਂ ਤੇ ਤੁਹਾਨੂੰ ਪਹਿਲੇ ਵੀ ਕਿਹਾ ਨਾ ਮੇਰਾ ਜਿਹੜਾ ਇੱਕ ਆਈਡੀਆ ਹੈ ਜਾਂ ਮੇਰਾ ਜਿਹੜਾ ਮੇਰਾ ਜਿਹੜਾ ਖਿਆਲ ਹੈ ਕਿ ਅਸੀਂ ਜ਼ਬਾਨ ਨੂੰ ਕਿਸ ਤਰ੍ਹਾਂ ਰੀਵਾਈਟਲਾਈਜ਼ ਕਰ ਸਕਦੇ ਹਾਂ ਜਾਂ ਦੁਬਾਰਾ ਉਸ ਦੇ ਵਿੱਚ ਉਹ ਜਿਹੜਾ ਲੋਸਟ ਵਿਗਰ ਹੈ ਉਹ ਕਿਸ ਤਰ੍ਹਾਂ ਲੈ ਕੇ ਆ ਸਕਦੇ ਹਾਂ ਉਸਨੂੰ ਕਿਸ ਤਰ੍ਹਾਂ ਜੋਸ਼ ਖਰੋਸ਼ ਨਾਲ ਦੁਬਾਰਾ ਉਸਦੇ ਲੋਸਟ ਗਲੋਰੀ ਵੱਲ ਲੋਸਟ ਤਾਂ ਨਹੀਂ ਅੱਲਾ ਖੈਰ ਰੱਖੇ ਪਰ ਉਸਦੀ ਪ੍ਰੀਵੀਅਸ ਗਲੋਰੀ ਵੱਲ ਵਾਪਸ ਲੈ ਕੇ ਚੱਲੀਏ ਅਤੇ ਉਹ ਉਸ ਵਕਤ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਤੁਸੀਂ ਯੂਥ ਨੂੰ ਇੰਗੇਜ ਨਹੀਂ ਕਰਦੇ ਅਤੇ ਯੂਥ ਸਾਡਾ ਇਤਨਾ ਟੈਲੈਂਟਡ ਹੈ ਔਰ ਉਹ ਮੌਕਿਆਂ ਦੇ ਆਰ ਸਟਾਰਵਿੰਗ ਉਹਨਾਂ ਨੂੰ ਮੌਕੇ ਦੀ ਤਲਾਸ਼ ਹੈ ਕਿ ਉਹਨਾਂ ਨੂੰ ਕੋਈ ਜ਼ਰਾ ਜਿਹਾ ਤੁਸੀਂ ਮੌਕਾ ਦਿਓ ਉਹ ਤੁਹਾਨੂੰ ਇਤਨਾ ਇੰਪ੍ਰੈਸ ਕਰਦੇ ਨੇ ਇਤਨਾ ਮੁਤਾਸਿਰ ਕਰਦੇ ਨੇ ਅਤੇ ਯੂਨੀਵਰਸਿਟੀਜ਼ ਕਿਉਂਕਿ ਇੱਕ ਮਚਿਓਰ ਲੈਵਲ ਹੈ ਲੇਕਿਨ ਉਸਦੇ ਬਾਅਦ ਸਾਡੇ ਹਿਸਾਬ ਨਾਲ ਕਾਲਜਿਸ ਔਰ ਸਕੂਲ ਵੀ ਬਿਲਕੁਲ ਇਸ ਗੱਲ ਦੇ ਉੱਤੇ ਜਿਹੜੇ ਨੇ ਉਹ ਕੁਆਲੀਫਾਈ ਕਰਦੇ ਨੇ ਔਰ ਖਾਸ ਤੌਰ 'ਤੇ ਜਿਹੜੇ ਮੁਖਤਲਿਫ ਸਕੂਲ ਨੇ ਸਾਡੇ ਜੋ ਪੰਜਾਬੀ ਸਿਖਾ ਵੀ ਰਹੇ ਨੇ ਬਿਲਕੁਲ ਬੋਲਣਾ ਵੀ ਸਿਖਾ ਰਹੇ ਨੇ ਉੱਥੇ ਔਰ ਉਹਨਾਂ ਦੀ ਕਲਾਸਿਸ ਵੀ ਹੁੰਦੀਆਂ ਨੇ ਅਤੇ ਉਹ ਬਿਲਕੁਲ ਇਹ ਸਾਰੇ ਸਕੂਲ ਜਿਹੜੇ ਨੇ ਔਰ ਕਾਲਜਿਸ ਔਰ ਐਜੂਕੇਸ਼ਨਲ ਇੰਸਟੀਟਿਊਸ਼ਨ ਸਾਰੇ ਸਾਡੇ ਕਿਸੇ ਨਾ ਕਿਸੇ ਫੋਰਮ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਇਹਨਾਂ ਮੁਕਾਬਲਿਆਂ ਵਿੱਚ ਅਸੀਂ ਵਿਲ ਡਿਜ਼ਾਈਨ ਪ੍ਰੋਗਰਾਮ ਇਨ ਦਿਸ ਵੇ ਦੈਟ ਸਾਰਿਆਂ ਦੀ ਇੱਕ ਰਿਪ੍ਰੈਜੈਂਟੇਸ਼ਨ ਹੋਏ ਬਿਲਕੁਲ ਔਰ ਸਾਰਿਆਂ ਨੂੰ ਪਾਰਟੀਸਪੇਟ ਕਰਨ ਦਾ ਮੌਕਾ ਮਿਲੇ ਔਰ ਏਜ ਅਪਰੋਪਰੀਏਟ ਕਿਸਮ ਦੀ ਉਹਨਾਂ ਦੀ ਅਸਾਈਨਮੈਂਟਸ ਉਹਨਾਂ ਨੂੰ ਮੁਸ਼ਕਿਲ ਕੰਮਾਂ 'ਚ ਨਹੀਂ ਪਾਵਾਂਗੇ ਔਰ ਇਸੇ ਤਰ੍ਹਾਂ ਮੁਖਤਲਿਫ ਦੇਖੋ ਨਾ ਸਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਕਰਨ ਵਾਲੀਆਂ ਨੇ ਹੁਣ ਜਿਸ ਤਰ੍ਹਾਂ ਮੇਰੇ ਹਿਸਾਬ ਨਾਲ ਸਾਡੇ ਕੋਲ ਯੂਥ ਦਾ ਔਰ ਬੱਚਿਆਂ ਦਾ ਲਿਟਰੇਚਰ ਜਿਹੜਾ ਹੈ ਉਸਦੀ ਕਮੀ ਹੈ ਇਸ ਤਰ੍ਹਾਂ ਕਮੀ ਹੈ ਕਿ ਜਿਹੜੇ ਲਿਖਣ ਵਾਲੇ ਨੇ ਉਹ ਬੜੇ ਲੋਕ ਨੇ ਉਹ ਆਪਣੇ ਇੱਕ ਪੁਆਇੰਟ ਆਫ ਵਿਊ ਨਾਲ ਲਿਖ ਰਹੇ ਨੇ ਇਹ ਖੂਬਸੂਰਤੀ ਉਸ ਵੇਲੇ ਆਏਗੀ ਜਦੋਂ ਬੱਚੇ ਬੱਚਿਆਂ ਵਾਸਤੇ ਲਿਖਣਗੇ ਜਦੋਂ ਹਾਨ ਦੇ ਲੋਕ ਲਿਖਣਗੇ ਉਹਨਾਂ ਮੌਜੂਦਾਤ ਦੇ ਉੱਤੇ ਬੱਚਿਆਂ ਵਾਸਤੇ ਅਤੇ ਸਾਨੂੰ ਉਹ ਵਾਲਾ ਕੰਟੈਂਟ ਕ੍ਰੀਏਟ ਕਰਨ ਲਈ ਬੜੀ ਜ਼ਰੂਰਤ ਹੈ ਕਿ ਅਸੀਂ ਕੋਲੈਬਰੇਟ ਕਰੀਏ ਔਰ ਸਾਨੂੰ ਕੋਆਪਰੇਸ਼ਨ ਹਾਸਿਲ ਹੋਏ ਸਾਡੇ ਤਾਲੀਮੀ ਅਦਾਰਿਆਂ ਦੀ ਜਿਨ੍ਹਾਂ ਦੇ ਫਿਰ ਅਸੀਂ ਜਿਨ੍ਹਾਂ ਨਾਲ ਮਿਲ ਕੇ ਕੋਈ ਯੂਥ ਕੁਛ ਐਸਾ ਕੰਟੈਂਟ ਅਸੀਂ ਕ੍ਰੀਏਟ ਕਰੀਏ ਜਿਹੜਾ ਸਾਡੇ ਬੱਚਿਆਂ ਨਾਲ ਰੈਲੇਵੈਂਟ ਹੋਏ ਬਿਲਕੁਲ ਮਤਲਬ ਮੇਰੇ ਹਿਸਾਬ ਨਾਲ ਮੇਰਾ ਬੇਟਾ 10 ਸਾਲ ਦਾ ਹੈ ਉਹ ਪੰਜਾਬੀ ਬੋਲਦਾ ਹੈ ਘਰ 'ਚ ਕਿਉਂਕਿ ਉਸਦੀ ਦਾਦੀ ਫੁੱਫੀ ਸਭ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ 'ਚ ਗੱਲ ਕਰਦੇ ਹਾਂ ਅਤੇ ਲੇਕਿਨ ਜੇ ਮੈਂ ਉਸਨੂੰ ਕਹਾਂ ਕਿ ਚੱਲ ਕੁਛ ਪੜ੍ਹੀਏ ਜਾਂ ਕੁਛ ਸਮਥਿੰਗ ਇੰਟਰਸਟਿੰਗ ਜਾਂ ਜਿਹੜੀ ਤੇ ਮਰਜ਼ੀ ਮਤਲਬ ਦੀ ਗੱਲ ਹੈ ਉਸਨੇ ਕੋਈ ਫੁੱਟਬਾਲ ਦਾ ਮੈਚ ਦੇਖਣਾ ਹੋਏਗਾ ਤੁਹਾਨੂੰ ਪੰਜਾਬੀ 'ਚ ਨਹੀਂ ਲੱਭੇਗਾ ਸਹੀ ਉਸਨੂੰ ਜੇ ਉਸਨੇ ਆਪਣੀ ਵੀਡੀਓ ਗੇਮ ਦੇ ਉੱਤੇ ਕੋਈ ਪੰਜਾਬੀ ਤਬਸਰੇ ਕਰਨੇ ਨੇ ਜਾਂ ਕਿਸੇ ਨੂੰ ਦੱਸਣਾ ਹੀ ਹੈ ਉਹ ਬਹੁਤ ਮੁਸ਼ਕਿਲ ਹੋਏਗਾ ਕਿਉਂਕਿ ਉਸ ਤਰ੍ਹਾਂ ਦੀ ਅਸੀਂ ਨਾ ਤਾਂ ਉਹਨਾਂ ਨੂੰ ਫੈਸਿਲਿਟੀਜ਼ ਦਿੱਤੀਆਂ ਨਾ ਅਸੀਂ ਉਹਨਾਂ ਨੂੰ ਸਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਰਨਾ ਅਤੇ ਇੱਕ ਐਕਸਪੋਜ਼ਰ ਬੜਾ ਜ਼ਰੂਰੀ ਹੁੰਦਾ ਛੋਟਾ ਮੋਟਾ ਐਕਸਪੋਜ਼ਰ ਜਿਹੜਾ ਹੈ ਨਾ ਜਿਸ ਉਹਨਾਂ ਨੂੰ ਸਿਖਾਈਏ ਕਿ ਇਹ ਬੜੀ ਪ੍ਰੈਕਟੀਕਲ ਜ਼ਬਾਨ ਹੈ ਤੁਸੀਂ ਇਹਦੇ ਵਿੱਚ ਆਪਣੀ ਵੀਡੀਓ ਗੇਮ ਵੀ ਡਿਸਕਸ ਕਰ ਸਕਦੇ ਹੋ ਆਪਣੇ ਮੈਚ ਵੀ ਖੇਡ ਸਕਦੇ ਹੋ ਤੁਸੀਂ ਆਪਣੇ ਸਾਇੰਸ ਦੇ ਕੋਨਸੈਪਟਸ ਵੀ ਸਿੱਖ ਸਕਦੇ ਹੋ ਤੁਸੀਂ ਸਾਰੇ ਮਤਲਬ ਮੇਰੀ ਤਾਂ ਇਨਸਿਸਟੈਂਸ ਹੈ ਜਿਹੜੇ ਮੈਂ ਅਨਫੋਰਚੁਨੇਟਲੀ ਨਾਕਾਮ ਹੋ ਰਹੀ ਹਾਂ ਕਿ ਮੈਂ ਆਪਣੀ ਬੱਚੀ ਨੂੰ ਪੰਜਾਬੀ 'ਚ ਪਹਾੜੇ ਯਾਦ ਕਰਾਉਣੇ ਨੇ ਉਹ ਮੰਦੀ ਨਹੀਂ ਯਕੀਨ ਹੈ ਕਿ ਮੈਂ ਸਿਖਾ ਕਿਉਂਕਿ ਪਹਾੜੇ ਮੈਂਟਲ ਮੈਥ ਤੁਹਾਡਾ ਪੰਜਾਬੀ ਵਿੱਚ ਆਪਣੀ ਰੀਜਨਲ ਲੈਂਗੁਏਜਿਸ ਵਿੱਚ ਇਤਨਾ ਐਫੀਸ਼ੀਐਂਟ ਇਫੈਕਟਿਵ ਹੈ ਇਹ ਤਾਂ ਹੁਣ ਦੁਨੀਆ ਮੰਨਦੀ ਹੈ ਬਿਲਕੁਲ ਕਿ ਤੁਸੀਂ ਜਿਹੜਾ ਕਿਸੇ ਹੋਰ ਜ਼ਬਾਨ 'ਚ ਟੰਗ ਟਵਿਸਟਰਸ ਦੇ ਨਾਲ ਤੁਸੀਂ ਆਪਣੇ ਪਹਾੜੇ ਯਾਦ ਕਰਨੇ ਨੇ ਤੁਸੀਂ ਆਪਣੀ ਜ਼ਬਾਨ 'ਚ ਪਹਾੜੇ ਯਾਦ ਕਰੋ ਤੁਹਾਡਾ ਮੈਥ ਤੁਸੀਂ ਦੇਖੋਗੇ ਕਿਸ ਲੈਵਲ 'ਤੇ ਪੜ ਜਾਂਦਾ ਹੈ ਮੈਡਮ ਮੈਂ ਕਦੀ ਵੀ ਨਾ ਕੋਈ ਹਿਸਾਬ ਕਿਤਾਬ ਕਰਦੇ ਹਾਂ ਇਹ ਨਹੀਂ ਕਿਹਾ ਕਿ 9545 ਮੈਂ ਹਮੇਸ਼ਾ ਕਹਿੰਦਾ 9545 ਉਹ ਦਿਮਾਗ ਦੇ ਵਿੱਚ ਬੈਕਗਰਾਊਂਡ 'ਤੇ ਚੱਲ ਰਿਹਾ ਹੁੰਦਾ 5055 ਠੀਕ ਹੈ ਅਤੇ ਮੈਂ ਦੱਸਣਾ ਚਾਹਾਂ ਲੋਕਾਂ ਨੂੰ ਸਾਡੇ ਸੁਣਨ ਵਾਲੇ ਪਿਆਰਿਆਂ ਨੂੰ ਕਿ ਜਿੱਥੇ ਬੱਚਿਆਂ ਦੇ ਬਾਰੇ 'ਚ ਇਹ ਚੀਜ਼ਾਂ ਹੋ ਰਹੀਆਂ ਨੇ ਉੱਥੇ ਇੱਕ ਹੋਰ ਕੰਪੀਟੀਸ਼ਨ ਵੀ ਮੈਡਮ ਤੁਸੀਂ ਕਰਾਉਣ ਦਾ ਕਿਹਾ ਸੀ ਔਰ ਇਨਸ਼ਾਅੱਲਾ ਉਹ ਜਲਦੀ ਹੀ ਹੋਏਗਾ ਉਹਦੇ ਵਿੱਚ ਕਿਉਂਕਿ ਮੈਡਮ ਨੇ ਗੱਲ ਕੀਤੀ ਕਿ ਸਾਡੇ ਬੱਚਿਆਂ ਦੇ ਜਿੱਥੇ ਲਿਟਰੇਚਰ ਦੀ ਕਮੀ ਹੈ ਉੱਥੇ ਇੱਕ ਹੋਰ ਚੀਜ਼ ਦੀ ਕਮੀ ਹੈ ਕਿ ਸਾਡੇ ਕੋਲ ਪੰਜਾਬੀ ਦੇ ਕੋਈ ਕਾਰਟੂਨ
कार्टून करैक्टर्स नहीं हैगे और उदे वास्ते मैडम होरां स्पैशल तौर ते एक कंपीटीशन करवाण दा वी ऐलान कीता होया जिहदियां तैयारियां इस टाइम हो रहियां ने कि असी पंजाबी एनीमेटेड मूवीज जिहड़ियां ने ओह बनवावांगे और इंशाल्लाह उन्हां दा वी एक जल्दी कंपीटीशन होएगा और आई होप के पूरे आल पाकिस्तान लैवल ते होएगा और उहदे विच फिर पंजाबी करैक्टर साडे कोल आणगे और साडे कोल अपने इंशाल्लाह पंजाबी कार्टून भी आणगे। बिल्कुल, देखो मेरे हिसाब नाल ना बहुत सारे स्टीरियोटाइप्स ने जिहड़े तोड़न दी जरूरत है। जदों तुसी किसी पंजाबी तुहाडे ज़हन च आंदा है ते तुसी बस यही सोचदे हो कि धोती, लाचा, शिमला, गंडासा, इस दे अलावा कुछ नहीं हो सकती, हो ज्यादा से ज्यादा सवारी उसके कोल घोड़े दी होएगी। पर गल है वे कि पंजाब जड़ा है बड़ा प्रोग्रेसिव है, प्रोबली मोस्ट प्रोग्रेसिव एंड जे तुसी रीजन्स नू ते साडे जितनी पंजाब दी मुख्तलिफ जेड़ी तरक्की दे एस्पेक्ट्स ने उहनां विच पंजाबी काम कर रहे ने, सारे पंजाब दे रहन वाले जेड़े ने ओह काम कर रहे ने, ओह जेड़े पेंट शर्ट पा के कोट बूट पा के जेड़े वड्डे वड्डे ओहदियां ते बैठे ने ओह वी पंजाब दे और उसी माइंडसेट दे, साडी अपब्रिंगिंग, साडी ग्रूमिंग उसदे विच ही हुई है। पंजाबी विच साडियां मीटिंग्स होंदियां ने, साडे एक सीनियर ऑफिसर ने सर SMBR रहे ने कुछ अरसा पहले तक बाबर हयात आर साहब, तो ही वुड मेक इट अ पॉइंट कि ओह फिर पंजाबी विच कंडक्ट कराते हैं अपनी मीटिंग्स। तो बड़ी प्रैक्टिकल लैंग्वेज है, कोई हिंडरेंस नहीं है कि असी इसनू इस्तेमाल नहीं कर सकते अपने मकसद वास्ते, पर सानू जरूरत है कि असी वो जिहड़े स्टीरियोटाइप्स ने ना बच्चियां लई जिहड़े स्टीरियोटाइप्स असी बना छड्डे ने उन्हां नू तोड़िए, उन्हां नू दिखाइए कि किस तरह पंजाब दे लोग कितने प्रोग्रेसिव ने। तुहाडे लोग जहाज भी उड़ा रहे ने, हुण ते चंद दा सफर भी असी शुरू कर रहे हैं और सारे काम असी करदे हां, साडे डॉक्टर, साडे इंजीनियर, साडे आर्टिस्ट, सब लोग, ईवन साडे टीचर्स और साडे अफसरान सारे सब ए बड़े आराम नाल मॉडर्न कपड़े भी पा के तुहाडे नाल अच्छी सुचज्जी सोहणी पंजाबी बोलते हैं, पंजाबी बोलते हैं और पंजाबी भी। इवन डॉक्टर जो आम पब्लिक जा रही है उन्होंने कोल ते वो डॉक्टर जो उन्होंने प्रिस्क्राइब भी कर रहे होंगे पंजाबी दे विच, हां जी मां जी तुहाडा की हाल है, की होया तुहानू। बिल्कुल, जिहड़ा मैं तुहानू शुरू च दस्सिया कि मेरी पहली पोस्टिंग टोबा टेक सिंह च सीगी ते उत्थे ते AC दे दफ्तर च मसले ही ऐसे होंदे सी, सारे बाबे और बुजुर्ग लोग आंदे सी जिन्हां दे मसले नहीं हल होए होंदे सी, मुक्के नहीं होंदे सी, जे मैं उहनां नाल अंग्रेजी च ते उर्दू च गल करां ते उते समझ ही नहीं सकणगे। बिल्कुल, ते साडी एक डिमांड भी है कि असीं उहनां दी ज़बान विच उहनां दे नाल गल करिए ताकि उहनां नूं दुसराहट ना होए और सानूं उहनां दे मसले हल करन विच मुश्किल ना हो। बिल्कुल मैडम, इह गल इसे तरह ही है और वैसे एक ना गल कहा जांदा है कि अजकल जिहड़ियां कुड़ियां ने ना काफी झकदियां ने पंजाबी बोलन तों, मगर इस वेले साडे स्टूडियो दो दो कुड़ियां बैठियां माशाल्लाह बड़ी सोहणी पंजाबी बोल रहियां ने और ਮੈਨੂੰ ਵੀ ਉਦੋਂ ਬੜੀ ਖੁਸ਼ੀ ਹੋਈ ਜਦੋਂ ਅਸੀਂ ਕੰਪੀਟੀਸ਼ਨ ਕਰਵਾਇਆ ਸੀ ਕਿ ਉਸ ਕੰਪੀਟੀਸ਼ਨ ਦੇ ਵਿੱਚ ਸਾਡੀਆਂ ਜਿਹੜੀਆਂ ਦੋ ਵਿਨਰ ਯੂਨੀਵਰਸਿਟੀਜ਼ ਸੀ ਯੂਨੀਵਰਸਿਟੀ ਆਫ ਹੋਮ ਇਕਨੋਮਿਕਸ ਔਰ ਕਨੇਡ ਕਾਲਜ ਯੂਨੀਵਰਸਿਟੀ, ਕੁੜੀਆਂ ਨੇ ਉੱਥੇ ਆ ਕੇ ਉੱਥੋਂ ਆ ਕੇ ਪਰਫੋਰਮ ਕੀਤਾ ਔਰ ਮਤਲਬ ਅਸੀਂ ਹਮੇਸ਼ਾ ਸਮਝਦੇ ਰਹੇ ਕਿ ਇਹ ਉਹ ਯੂਨੀਵਰਸਿਟੀਆਂ ਨੇ ਜਿਹੜੀਆਂ ਕਿ ਸ਼ਾਇਦ ਅੰਗਰੇਜ਼ੀ ਹੀ ਉੱਥੇ ਸਾਰੇ ਜਿਹੜੇ ਪੜ੍ਹਨ ਵਾਲੀ ਕੁੜੀਆਂ ਨੇ ਸਭ ਇੱਕ ਸਪੈਸੀਫਿਕ ਕਲਾਸ ਤੋਂ ਹੀ ਤਾਲੁਕ ਰੱਖਦੀਆਂ ਨੇ, ਮਗਰ ਉਹਨਾਂ ਨੇ ਬੜੇ ਚੰਗੇ ਆ ਕੇ ਪੰਜਾਬੀ ਵਿੱਚ ਡਰਾਮੇ ਪਰਫੋਰਮ ਕੀਤੇ। मैडम जी हुण असीं तुहानूं एक होर गाना सुनाने आ, तुहानूं गड्डी दी सैर कराईए, गड्डी दी तुहानूं सैर करवाने, बस तुसीं तेल पुआ दिओ फिर ना ही समझो। ठीक है जी, तुहानूं असीं गड्डी दी सैर कराने आ जी नदीम अब्बास लूणिया दी आवाज़ विच और असीं फिर तुहाडे नाल मुड़ के वापस आने आ, सुणदे रहना FM 95 पंजाब रहा जी। मैं तेरे कोल रहा ते मैं राजी रहने और जनाब उम्मीद करने कि तुहानू गड्डी दी सैर करके चंगा लग्या होएगा और मैं हसन जलील FM 95 पंजाब रंग तू और साडे नाल इस वेले गड्डी दी सैर कर रहे ने जनाब कौन कौन कर रहे जी, शहजाद गिल साहब कहंदे ने हाए और करामत आशिक साहब कह रहे ने मैडम जी एडवांस हैप्पी मदर्स डे कह सकना वा, बहुत शुक्रिया, बहुत शुक्रिया जी, जज़ाकअल्लाह। और करामत आशिक साहब कह रहे हैं जी शो बहुत वधिया चल रहा है, जहमी सजाद परदेसी साहब ने जी कारी जहमी सजाद अली परदेसी DG हां तू सानू सुन रहे ने कह रहे ने जी अस्सलाम वालेकुम, तुहाडी तबीयत सेहत कैसी है, तुहाडा शो सुन रहा वा और कमाल दमाल शो है और जवाब तुहाडे बड़े बेहतरीन और उमदा ने, अल्लाह तुहानू लंबी जिंदगी सेहत वाली अता करे, तमाम परेशानियां तू दूर रखे जी। माशाल्लाह मैडम उन्होंने तुहानू ढेर सारियां दुआवां दित्तियां ने और बड़ी दूरों से सुन रहे, माशाल्लाह जी जींदे वास्ते रहो। जख्मी जी सानू कह रहे ने फिर उस तो बाद रोजी रिजवाना साहब ने साडे कोलो कह रही है जी नाइस शो, मोलीर अमीर बख्श
अगर मैं नाम सही पढ़िया ते अगर कोई गलती होगी मुनीर लिखना जा रहे होंगे हाँ, मलीर हाँ काइंडली तुसी अपना जड़ा नाम है वो जरा अगर मैं उर्दू विच लिख के भेज दियो ते वो जरा बेहतर हो जाएगा ते फेयर जी। अच्छा उस तो बाद करामत आशिक साहब ने एक रिक्वेस्ट की थी, असी तुहाड़ी रिक्वेस्ट भी जरूर पूरी करांगे और मैं तुहानू दसदा जावां जी को उसने मेरे नाल शाजिया सही साहिबा और साडी अज दे मेहमान डी जी पिलाक मोहतरमा बीनिश फातिमा साही साहिबा ने। अच्छा मैडम असी हुण कुछ गल मतलब कर रहे हैं कि असी लाइक काफ़ी एक्टिविटीज कीतियां पिछले साल च, असी जिहड़े होर इदारे ने असी उन्हां नाल कोलैबोरेशन भी काफ़ी कर रहे हैं, असी काफ़ी सारे MOU साइन कर रहे हैं, असी जिहड़े साडे दूसरे पंजाब गवर्नमेंट दे डिपार्टमेंट्स ने असी उन्हां दे नाल भी मुख्तलिफ MOUs कीते ने और असी चाह रहे हैं कि असी सारिआं नूं इस जिहड़ा पंजाबी दा साडा प्लेटफॉर्म है उहदे ते लै के आईए। सो मैडम तुसीं किवें वेख रहे हो कि आइंदा मतलब कुछ लोकां नूं वाकई इस चीज़ की बहुत फिक्र है कि किधरे असी अपनी जुबान नूं अपने कल्चर नूं खो ना दवीए। सो तानू की लग रहा है कि असी अपना जड़ा अगले साल या और कुछ सालां च पंजाबी जुबान इन्हें तुसी कित्थे वेख रहे हो? नहीं हसन बहुत सही गल है भाई, देखो एक कुछ लोगों का कंसर्न नहीं है कि जुबान ते कल्चर जड़ा है एक ऐसी एफेड होने वाली चीज़ है या इसनों कोई ऐसा खतरा लाहक है कि तुहानू इसकी स्पेशल देखभाल करन दी लोड़ है। यूनेस्को इसे कॉन्सेप्ट दे उत्ते काम कर रहा और तुहानू दस रहा है। तो जिस तरह टेक्नोलॉजी दे एडवांसमेंट नाल असी देखिया कि बहुत सारी साड़ी जिहड़ी रवायात ने वह बदलियाँ, उन्हां ते बड़ा असर पिया। कुछ दूसरा जिस तरह अर्बनाइजेशन हुई, लोगों ने पिंडां नू छड़ के शहरां दा रुख कीता, शहरां दी जिंदगी दे अपना एक मिजाज होंदा है, उत्थे तुसी उस तरह दे वक्त ते उस तरह दी एंटरटेनमेंट तुहानू नहीं मिल रही होंदी जिस तरह तुसी पिंडां च जिहड़ी तुहानू अवेलेबल होंदी है बैन बह के इकट्ठे बह के गलबात करन दी और सुख साफ माहौल विच खुले च रहन दी आदत। शहरां में जाके थोड़े रिस्ट्रिक्ट हो जाते हैं, इत्थे दी मसरूफियत होर तरह दी है, इत्थे उसना इत्थे दी एंटरटेनमेंट होर तरह दी है। सो जदों वो टेक्नोलॉजी दे नाल ते अर्बनाइजेशन दे नाल थोड़ा फर्क पिया ते लोगों नूं अंदाजा होया कि साड़ी ऐसी रवायात आहिस्ता आहिस्ता कुछ रवायात ऐसी ने जिहड़ियां दम तोड़दियां जा रही ने, जिहड़ियां आहिस्ता आहिस्ता मिटदियां जा रही ने, इसी तरह जबाना ने। मगर हुण उस तो अगे ट्रेंड चला गया, हुण अर्बनाइजेशन तो गल जिहड़ी है ग्लोबलाइजेशन ते चली गई है। हुण ते एक ग्लोबल कल्चर बन गया एक जिहदे विच अजकल दे साडे जिहड़े बच्चे ने तुसी समझो उहनां लई असीं टर्म है यूज करदे हां कि उह ग्लोबल सिटीजनस ने, कि असीं उहनां नूं किसी एक जोग्राफियाई हदूद विच उहनां नूं नहीं असीं कंसिडर कर सकते, उह ग्लोबल सिटीजनस बन गए ने। ते ग्लोबल सिटीजन सिटीजनशिप का मतलब है वे कि कोई ग्लोबल कल्चर है जिहड़ा बनन वाला है और वो कैसा कल्चर होएगा जिस तरह चीज़ा सानू जिस तरह इना दा सोशल मीडिया और इना दा इनफ्लक्स है और जिस तरह चीज़ा फीड हो रही ने। हुन देखो हुन जीन्स एक यूनिवर्सल ड्रेस बन गया, हर कोई पाँदा है जीन्स स्नेकर्स, वो एक रूटीन द कंफर्टेबल ड्रेस भी है, प्रैक्टिकल भी है, लेकिन आहिस्ता आहिस्ता लोगों ने इसनू अडोप्ट कर लिया। इसी तरह बहुत सारिया चीज़ा ने जिहड़िया आहिस्ता आहिस्ता अडोप्ट होंदिया जान गिया और लोगों नू नज़र आ रहा है, सोशियोलॉजिस्ट और खास तौर पर जिहड़े कल्चर दे उत्ते काम करन वाले लोग ने और सेंसिटिव ने इस बारे च, उन्होंने अंदाजा है कि सानू अपने कल्चर जबाना नू अपने रहतल नू सांभ के रखन दी बड़ी जरूरत है और डिलिबरेट एफर्ट करन दी इनकलकेट करन दी जरूरत है सारे दे विच के अपने कल्चर दे उत्ते फखर करो, नवा कल्चर अपनाओ पर अपने कल्चर नू हाँ जी भुलो नहीं, उसनू कमतर ना समझो। बिल्कुल ते हुन उस तो भी अगे गल मजीद अगे चली गई ग्लोबलाइजेशन तो जदों AI आ गया। हुन आर्टिफिशियल इंटेलिजेंस दे इनफ्लक्स दे बाद तुसी सोचो कि जिहड़ियां एस्टैब्लिश लैंग्वेजेस या ऐसी ज़बानां जिहड़ियां असीं राबते दीआं ज़बानां कहिंदे आ जिन्हां नूं बहुत दुनिया इस्तेमाल करदी है, हुन आहिस्ता आहिस्ता ओह भी थ्रेटन्ड होंदियां जाणगियां। बिल्कुल ज़बान ना बुनियादी तौर ते इह अल्लाह दी निशानियां विचों इक निशानी है, अल्लाह मियां ने इसनूं अपनी एक निशानी किया, इह ओह खूबी है जिसके उत्ते अल्लाह मैंने कसम खा के कहा कि असीं इंसान नूं इह सिखाया है, असीं इंसान नूं ज़बान दा इल्म सिखाया है। ते उस दा मकसद इह होंदा कि तुहानूं मदद करदी है सोचण विच, तुहाडी कॉग्निटिव एबिलिटीज जिहड़ियां ने ना तुहाडी जिहड़ियां तुहाडी सलाहियतां ने सोचण समझण दीआं सलाहियतां उह बुनियादी तौर ते तुहाडे ज़बान दे नाल जुड़ियां होईआं ने। जितनी वसी ज़बान है, जितने उस दे विच अवेलेबल अल्फाज ने जिन्हां जो तुहाडे कॉग्निटिव कंस्ट्रक्ट्स
ਨੂੰ ਸਮਝ ਸਕਦੇ ਨੇ, ਜਿਹੜੇ ਤੁਹਾਨੂੰ ਕੋਈ ਖਿਆਲ ਤਸੱਵਰ ਤੁਹਾਡੇ ਜ਼ਿਹਨ ਵਿੱਚ ਉਹ ਕ੍ਰੀਏਟ ਕਰ ਸਕਦੇ ਨੇ, ਉਹ ਉਤਨੀ ਹੀ ਪ੍ਰੋਗਰੈਸਿਵ ਅਤੇ ਅੱਗੇ ਜਾਣ ਵਾਲੀ ਜ਼ਬਾਨ ਹੈ। ਪਰ AI ਦੇ ਆਉਣ ਨਾਲ ਤੁਹਾਡੀ ਜ਼ਬਾਨਾਂ, ਮੇਨ ਸਟ੍ਰੀਮ ਜ਼ਬਾਨਾਂ ਵੀ ਥ੍ਰੈਟਨਡ ਹੋ ਗਈਆਂ। ਬਿਲਕੁਲ। ਅਤੇ ਇਸ ਵਕਤ ਜਿਹੜੀਆਂ ਅਸੀਂ ਬਿਕੋਜ਼ ਆਫ ਅਰਬਨਾਈਜੇਸ਼ਨ, ਦੈਨ ਗਲੋਬਲਾਈਜੇਸ਼ਨ ਔਰ ਟੈਕਨੋਲੋਜੀ ਦੇ ਐਡਵਾਂਸਮੈਂਟ, ਸਾਇੰਸ ਔਰ ਟੈਕਨੋਲੋਜੀ ਦੇ ਜਿਹੜੇ ਤਰੱਕੀਆਂ ਹੁੰਦੀਆਂ ਜਾ ਰਹੀਆਂ ਨੇ, ਅਤੇ ਬਹੁਤ ਸੀਆਂ ਜ਼ਬਾਨਾਂ ਅਸੀਂ ਅਡੋਪਟ ਕਰ ਰਹੇ ਕਿਉਂਕਿ ਉਹਨਾਂ ਦੀ ਪ੍ਰੈਕਟੀਕਲ ਯੂਜਿਜ ਵੀ ਹੈ, ਤੁਹਾਡੇ ਫਾਈਨੈਂਸ਼ੀਅਲ ਇਕਨੋਮਿਕ ਬੈਨੀਫਿਟਸ ਵੀ ਜੁੜੇ ਹੋਏ ਨੇ, ਔਰ ਤੁਹਾਨੂੰ ਜ਼ਰੂਰਤ ਵੀ ਹੈ, ਤੁਸੀਂ ਇੱਕ ਨਈ ਜਗ੍ਹਾ 'ਤੇ ਜਾ ਕੇ ਰਹਿ ਰਹੇ ਹੋ, ਤੁਸੀਂ ਉਸ ਦੇ ਰਹਿਤਲ ਔਰ ਜ਼ਬਾਨ ਸਿੱਖਣੀ ਹੈ, ਮਗਰ ਉਸ ਸਾਰੇ ਸਿੱਖਣ ਵਿੱਚ ਜਿਹੜੀਆਂ ਸਾਡੀਆਂ ਮੁੱਢਾਂ ਨੇ ਨਾ, ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਜਿਨ੍ਹਾਂ ਦੀ ਵਜ੍ਹਾ ਤੋਂ ਅਸੀਂ ਜ਼ਮੀਨ ਦੇ ਉੱਤੇ ਖਲੋਤੇ ਹੋਏ ਹਾਂ, ਉਹਨਾਂ ਤੋਂ ਅਸੀਂ ਆਪਣਾ ਜੇ ਆਪਣਾ ਰਾਬਤਾ ਕੱਟਿਆ ਅਤੇ ਫਿਰ ਤੁਸੀਂ ਸਮਝ ਸਕਦੇ ਹੋ, ਖਤਮ ਹੋ ਜਾਂਗੇ, ਫਿਰ ਤਾਂ ਸੁੱਕ ਜਾਏਗਾ ਨਾ ਦਰਾ, ਫਿਰ ਤਾਂ ਮੁੱਕ ਜਾਏਗਾ। ਅਤੇ ਉਹਨਾਂ ਮੁੱਢਾਂ 'ਤੇ ਖਲੋਣਾ, ਉਹਨਾਂ ਮੁੱਢਾਂ 'ਤੇ ਰਾਬਤਾ ਆਪਣਾ ਰੱਖਣਾ ਨਾ ਜਿਹੜਾ, ਉਹ ਬੜਾ ਜ਼ਰੂਰੀ ਹੈ। ਅਤੇ ਪੰਜਾਬੀ ਜ਼ਬਾਨ ਜਿਹੜੀ ਹੈ ਨਾ, ਉਸਨੂੰ ਮਤਲਬ ਕੋਈ ਵੀ ਮਾਦਰੀ ਜ਼ਬਾਨ, ਮੈਂ ਸਿਰਫ ਪੰਜਾਬੀ ਨੂੰ ਉਹ ਨਹੀਂ ਕਰ ਰਹੀ, ਟਿਕ ਨਹੀਂ ਕਰ ਰਹੀ, ਉਸਨੂੰ ਜਦੋਂ ਤੀਕਰ ਤੁਸੀਂ ਨਰਚਰ ਨਹੀਂ ਕਰੋਗੇ ਨਾ, ਜਿਸ ਤਰ੍ਹਾਂ ਮਾਲੀ ਪਾਣੀ ਪਾਉਂਦਾ ਹੈ ਨਾ, ਖਾਦ ਪਾਉਂਦਾ, ਪ੍ਰੂਨਿੰਗ ਕਰਦੇ ਹਾਂ ਅਸੀਂ ਪੌਦਿਆਂ ਦਾ, ਆਪਣਾ ਖਿਆਲ ਰੱਖਦੇ ਹਾਂ, ਜੇ ਉਹ ਨਹੀਂ ਕਰਾਂਗੇ ਨਾ, ਤਾਂ ਫਿਰ ਅਸੀਂ ਸ਼ਾਇਦ ਆਹਿਸਤਾ ਆਹਿਸਤਾ ਇਹ ਪੌਦਾ ਹਰਾ ਭਰਾ ਨਾ ਰਹੇ, ਸੁੱਕ ਜਾਏਗਾ। ਅਤੇ ਉਹ ਜਿਹੜੀ ਐਫਰਟ ਹੈ ਔਰ ਉਸੇ ਮਕਸਦ ਵਾਸਤੇ, ਖਾਸ ਤੌਰ 'ਤੇ ਜਿਹੜੇ ਦੇਖੋ ਇਸ ਪੰਜਾਬ ਵਿੱਚ ਇਹ ਇਦਾਰਾ, ਅਗਰਚੇ ਕਲਚਰ ਦੇ ਇਤਨੇ ਬਹੁਤ ਸੀ ਹੋਰ ਸਾਡੀ ਸਿਸਟਰ ਔਰਗਨਾਈਜੇਸ਼ਨਸ ਮੌਜੂਦ ਨੇ, ਬਹੁਤ ਦਫ਼ਾ ਸਾਡਾ ਓਵਰਲੈਪਿੰਗ ਕੰਮ ਹੋ ਜਾਂਦਾ ਹੈ ਕਲਚਰ ਅਤੇ ਫਾਈਨ ਆਰਟਸ ਦੀ ਪ੍ਰਮੋਸ਼ਨ ਉੱਤੇ, ਮਗਰ ਜ਼ਬਾਨ ਵਾਸਤੇ ਖਸੂਸੀ ਤੌਰ 'ਤੇ ਇਹ ਇਦਾਰਾ ਸਾਡਾ ਜਿਹੜਾ ਬਣਾਇਆ ਗਿਆ। ਬਿਲਕੁਲ। ਅਤੇ ਇਹ ਜੇ ਤੁਹਾਨੂੰ ਉਹ ਕਹਿੰਦੇ ਨੇ ਨਾ ਕਿ ਮਸਲੇ ਦਾ 50% ਹੱਲ ਮਸਲੇ ਦੀ ਰਿਅਲਾਈਜੇਸ਼ਨ ਹੀ 'ਚ ਹੀ ਹੈ ਕਿ ਤੁਹਾਨੂੰ ਸਮਝ ਆ ਗਈ ਕਿ ਮਸਲਾ ਹੈ ਅਤੇ ਬਾਕੀ ਹੱਲ ਤੁਸੀਂ ਲੱਭ ਹੀ ਲਓਗੇ। ਬਿਲਕੁਲ। ਅਤੇ ਇਹ ਜਦੋਂ ਤੁਹਾਨੂੰ ਇਹ ਅਹਿਸਾਸ ਹੋ ਗਿਆ ਕਿ ਸਾਨੂੰ ਆਪਣੀ ਜਿਤਨੀ ਵੀ ਰੀਜਨਲ ਜ਼ਬਾਨਾਂ ਅਤੇ ਰਹਿਤਲ ਅਤੇ ਆਰਟ ਕਲਾ ਹੈ ਜਿਹੜੀ ਸਾਡੀ, ਉਸਨੂੰ ਸਾਂਭ ਕੇ ਰੱਖਣ ਦੀ ਜ਼ਰੂਰਤ ਹੈ, ਉਸਨੂੰ ਸਿਰਫ ਸਾਂਭ ਕੇ ਮਿਊਜ਼ੀਅਮ ਵਿੱਚ ਰੱਖਣ ਦੀ ਨਹੀਂ, ਬਲਕਿ ਉਸਨੂੰ ਇਤਨਾ ਵਾਈਬ੍ਰੈਂਟ ਬਣਾਉਣ ਦੀ ਜ਼ਰੂਰਤ ਹੈ ਕਿ ਉਹ ਲਾਈਵ ਰਹੇ, ਉਹ ਡਿਮਾਂਡ 'ਚ ਰਹੇ, ਰੈਲੇਵੈਂਟ ਰਹੇ, ਲੋਕਾਂ ਨੂੰ ਉਸ ਦੇ ਉੱਤੇ ਫਖਰ ਹੋਏ, ਉਹਨਾਂ ਨੂੰ ਉਸ ਦੇ ਉੱਤੇ ਕੋਈ ਇਹ ਸ਼ਰਮਿੰਦਗੀ ਨਾ ਹੋਏ ਕਿ ਯਾਰ ਇਸਨੂੰ ਛੁਪਾਈ ਦਿਓ, ਕਿਸੇ ਨੂੰ ਪਤਾ ਨਾ ਲੱਗੇ ਅਸੀਂ ਕੌਣ ਆ। ਬਿਲਕੁਲ। ਅਤੇ ਉਹ ਫਖਰ ਤੁਹਾਨੂੰ ਉਸ ਵਕਤ ਆਉਂਦਾ ਜਦੋਂ ਤੁਹਾਨੂੰ ਇਹ ਪਤਾ ਹੋਏ ਕਿ ਕਿਤਨੀ ਹੈ ਜ਼ਰਖੇਜ਼ ਔਰ ਕਿਤਨੀ ਹੈ, ਕੀ ਕਹਿਣਾ ਚਾਹੀਦਾ ਹੈ, ਗਲੋਰੀਅਸ ਟ੍ਰੈਡੀਸ਼ਨ ਹੈ ਔਰ ਕਿਤਨਾ ਇਸਦਾ ਵਸੀ ਖਜ਼ਾਨਾ ਹੈ। ਬਿਲਕੁਲ। ਸੋ ਪੰਜਾਬੀ ਦਾ ਫਿਊਚਰ ਮੈਂ ਤਾਂ ਬੜਾ ਜੀ ਬ੍ਰਸ਼ ਵੇਖ ਰਹੀ ਹਾਂ, ਕਿਉਂਕਿ ਆਹਿਸਤਾ ਆਹਿਸਤਾ ਤੁਸੀਂ ਜੇ ਦੇਖੋ ਨਾ, ਜੈਸੇ ਤੁਸੀਂ ਗੱਲ ਕੀਤੀ ਕਿ ਕੁੜੀਆਂ ਪੰਜਾਬੀ ਨਹੀਂ ਬੋਲਦੀਆਂ, ਉਹਨਾਂ ਨੂੰ ਭਸੂੜੀ ਜਾਂਦੇ ਹੋ, ਬੋਲਦੀਆਂ ਨੇ ਤੇ ਚੁੱਪ ਹੀ ਨਹੀਂ ਕਰਦੀਆਂ। ਤੇਰੀ ਗੱਲ ਸਹੀ ਹੋ ਗਈ। ਆਹਿਸਤਾ ਆਹਿਸਤਾ ਯੂਥ ਸਾਡਾ ਜਿਹੜਾ ਹੈ ਨਾ, ਉਸ ਦੇ ਵਿੱਚ ਇੱਕ ਜਿਹੜੀ ਉਹ ਚਾਕਾ ਸੀ ਨਾ ਪੰਜਾਬੀ ਇਸਤੇਮਾਲ ਕਰਨ, ਜ਼ਬਾਨ ਇਸਤੇਮਾਲ ਕਰਨ ਦਾ, ਉਹ ਆਹਿਸਤਾ ਆਹਿਸਤਾ ਥੋੜਾ ਕੰਮ ਹੋ ਰਿਹਾ। ਬਿਲਕੁਲ। ਤੇ ਹੁਣ ਸਾਨੂੰ ਜ਼ਿਆਦਾ ਕੋਸ਼ਿਸ਼ ਕਰਨ ਦੀ ਜ਼ਰੂਰਤ ਹੈ ਕਿ ਉਹ ਚਾਕਾ ਜ਼ਿਆਦਾ ਕੰਮ ਹੋਏ, ਇਹਨਾਂ ਨੂੰ ਐਸੇ ਪਲੇਟਫਾਰਮ ਮਿਲਣ, ਐਸੇ ਮੌਕੇ ਮਿਲਣ ਜਿੱਥੇ ਉਹ ਇਸਨੂੰ ਇਸਤੇਮਾਲ ਕਰਨ, ਅਤੇ ਇਸਤੇਮਾਲ ਜਦੋਂ ਇਹ ਆਪਣੀ ਜ਼ਬਾਨ ਸਕਾਫਤ ਦਾ ਇਸਤੇਮਾਲ ਕਰਨ 'ਤੇ ਫਖਰ ਦਾ ਅਹਿਸਾਸ ਹੋਏ ਉਹਨਾਂ ਨੂੰ, ਬਿਲਕੁਲ ਪਤਾ ਲੱਗੇ ਕਿ ਨਹੀਂ ਅਸੀਂ ਕੋਈ ਇਟਸ ਸਮਥਿੰਗ ਕੂਲ ਟੂ ਡੂ, ਇਟਸ ਸਮਥਿੰਗ ਵੈਰੀ ਟ੍ਰੈਂਡੀ ਐਂਡ ਨਾਈਸ ਟੂ ਡੂ। ਚਲੋ ਜੀ, ਅਸੀਂ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਬਾਰੇ 'ਚ ਗੱਲਬਾਤ ਕਰਾਂਗੇ, ਔਰ ਜਿੱਥੇ ਅਸੀਂ ਅੱਜ ਬਹੁਤ ਸਾਰੀ ਗੱਲ ਕਰ ਰਹੇ ਹਾਂ ਜ਼ੁਬਾਨ ਦੇ ਬਾਰੇ 'ਚ, ਅਸੀਂ ਆਪਣਾ ਜਿਹੜੀ ਸਕਾਫਤ, ਅਸੀਂ ਆਪਣਾ ਜਿਹੜਾ ਵਿਰਸਾ, ਅਸੀਂ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਵੀ ਗੱਲਬਾਤ ਕਰਾਂਗੇ। ਸੋ ਮੈਡਮ, ਇਨਸ਼ਾਅੱਲਾ ਮੇਰੇ ਖਿਆਲ 'ਚ ਅੱਜ ਲਈ ਟਾਈਮ ਕਾਫੀ ਹੋ ਗਿਆ, ਕਾਫੀ ਇਨਫੋਰਮੇਸ਼ਨ ਹੋ ਗਈ। ਤੁਸੀਂ ਕਹੋ, ਮੇਰਾ ਖਿਆਲ ਹੈ ਹੁਣ ਸਾਡੇ ਆਡੀਅੰਸ ਹੈ ਨਾ, ਸਮਝਣ ਕਿ ਪੇਡ ਕੰਟੈਂਟ ਚੱਲ ਰਿਹਾ, ਆਪਣੀ ਪ੍ਰਮੋਸ਼ਨ ਆਪ ਵੀ ਕੀਤੀ ਜਾ ਰਹੀ ਹੈ, ਪ੍ਰਮੋਸ਼ਨ ਅਸੀਂ ਆਪ ਹੀ ਕਰੇ ਜਾ ਰਹੇ ਹਾਂ। ਲੇਕਿਨ ਨਹੀਂ, ਮਗਰ ਇਹ ਇੱਕ ਮੈਡਮ ਬੜਾ ਅੱਛਾ ਇਨੀਸ਼ੀਏਟਿਵ ਹੈ ਕਿ ਗਾਹੇ ਬਗਾਹੇ ਆਂਦੇ ਰਹੋ ਜਿਹੜਾ ਹੈ ਨਾ, ਉਹ ਵੀ ਅਗਰ ਆਵੇ, ਉਹ ਵੀ ਲੋਕਾਂ ਦੇ ਨਾਲ ਗੱਲਬਾਤ ਕਰੇ, ਔਰ ਇਹ ਕਿਉਂਕਿ ਬਿਲਕੁਲ ਲਾਈਵ ਮੀਡੀਅਮ ਹੈ, ਅਸੀਂ ਇੱਥੇ ਕਿਸੇ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕਦੇ, ਅਸੀਂ ਇੱਥੇ ਕਿਸੇ ਚੀਜ਼ ਨੂੰ ਰੋਕ ਨਹੀਂ ਸਕਦੇ। ਸੋ ਅਗਰ ਸਾਡੇ ਜਿਹੜੇ ਸੁਣਨ ਵਾਲੇ ਨੇ, ਮੈਂ ਉਹਨਾਂ ਨੂੰ ਦੱਸਦਾ ਜਾਵਾਂ ਕਿ ਮੈਡਮ ਬੀਨਸ਼ ਫਾਤਮਾ ਸਾਹੀ, ਉਹਨਾਂ ਨੇ ਜਨਾਬ ਇਹ ਵੀ ਸੋਚਿਆ ਕਿ ਉਹ ਹਰ ਜੁਮੇਰਾਤ ਨੂੰ ਹੁਣ 2-4 ਵਜੇ ਲਾਈਵ ਆਇਆ ਕਰਨਗੀਆਂ, ਔਰ ਇਸ ਦੌਰਾਨ ਫਿਰ ਉਹ ਆ ਕੇ ਨਾ ਸਿਰਫ ਅਸੀਂ ਹੋਰ ਜਿਹੜੇ ਮਹਿਮਾਨ ਨੇ ਅਸੀਂ ਉਹਨਾਂ ਨੂੰ ਸੱਦਾ ਕਰਾਂਗੇ, ਬਲਕਿ ਇਹਦੇ ਵਿੱਚ ਇੱਕ ਇਹ ਵੀ ਮੈਡਮ ਹੋਏਗਾ ਕਿ ਜਿਹੜੇ ਸਾਡੇ, ਚਲੋ ਕੁਝ ਲੋਕ
ਤੇ ਜਿਹੜੇ ਸਾਡੇ ਕੋਲ ਇੱਥੇ ਰੈਗੂਲਰ ਜਿਹੜੇ ਸਟੇਕ ਹੋਲਡਰਸ ਨੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨੇ ਇੱਥੇ ਉਹ ਆ ਜਾਂਦੇ ਨੇ ਬਟ ਜਿਹੜੀ ਸਾਡੀ ਆਮ ਆਵਾਮ ਜਿਹੜੇ ਸਾਨੂੰ ਲੋਕ ਸੁਣਦੇ ਨੇ ਉਹ ਵੀ ਸਾਡੇ ਸਟੇਕ ਹੋਲਡਰਸ ਨੇ ਬਿਲਕੁਲ ਸੋ ਉਹਨਾਂ ਦੇ ਨਾਲ ਤੁਹਾਡਾ ਇੱਕ ਡਾਇਰੈਕਟ ਇੰਟਰੈਕਸ਼ਨ ਇੱਥੇ ਹੋ ਸਕਦਾ ਔਰ ਮੇਰੇ ਖਿਆਲ ਚ ਉਹਨਾਂ ਵੱਲੋਂ ਜਿਹੜਾ ਉਹ ਫੀਡਬੈਕ ਲੋਕ ਦੇਣਾ ਚਾਹੁੰਦੇ ਨੇ ਉਹ ਤੁਹਾਨੂੰ ਇੱਥੇ ਡਾਇਰੈਕਟਲੀ ਮਿਲ ਜਾਇਆ ਕਰੇਗਾ ਬਹੁਤ ਬਹੁਤ ਅੱਛਾ ਆਈਡੀਆ ਨਹੀਂ ਇਹ ਖਿਆਲ ਹੈ ਹੀ ਹੈ ਕਿ ਅਸੀਂ ਆਪਣੇ ਮੁਖਤਲਿਫ ਮਹਿਮਾਨ ਜਿਹੜੇ ਕਿ ਸੋਸ਼ਲ ਸੈਕਟਰ ਵਿੱਚ ਸਰਕਾਰ ਦੇ ਨਾਲ ਕੰਮ ਕਰ ਰਹੇ ਨੇ ਜਾਂ ਕਿਸੇ ਕਲਚਰ ਦੇ ਡਿਫਰੈਂਟ ਲੋਕ ਕਲਚਰ ਦੇ ਉੱਤੇ ਜਾਂ ਕਿਸੇ ਵੀ ਚੀਜ਼ ਦੇ ਉੱਤੇ ਮੈਂ ਸਿਰਫ ਕਲਚਰ ਨਾਲ ਇਸਨੂੰ ਰਿਸਟ੍ਰਿਕਟ ਨਹੀਂ ਕਰਦੀ ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲੇ ਗੱਲ ਕਰ ਰਹੀ ਸੀ ਨਾ ਕਿ ਤੁਸੀਂ ਤੁਹਾਨੂੰ ਇੱਕ ਅੰਦਾਜ਼ਾ ਹੁੰਦਾ ਕਿ ਕਲਚਰ ਜ਼ਬਾਨ ਤੇ ਆਰਟ ਇਹ ਚੀਜ਼ਾਂ ਕੋਈ ਇੱਕ ਇਦਾਰਾ ਉਸਦਾ ਕਸਟੋਡੀਅਨ ਨਹੀਂ ਹੋ ਸਕਦਾ ਕੋਈ ਇੱਕ ਇਦਾਰਾ ਉਸ ਦੇ ਉੱਤੇ ਕੰਮ ਨਹੀਂ ਕਰ ਸਕਦਾ ਇਹ ਸਾਰਿਆਂ ਨੇ ਮਿਲ ਕੇ ਕਰਨਾ ਹੁੰਦਾ ਅੱਛਾ ਮੈਡਮ ਕੋਈ ਮੁਖਤਲਿਫ ਮੈਡਮ ਜਾਂਦੇ ਜਾਂਦੇ ਇੱਕ ਦੋ ਚੀਜ਼ਾਂ ਹੋਰ ਵੀ ਮੈਂ ਆਪਣੇ ਸੁਣਨ ਵਾਲਿਆਂ ਨੂੰ ਦੱਸਦਾ ਚਾਹਾਂ ਕਿ ਜਨਾਬ ਅਸੀਂ ਜਿਹੜਾ ਪਿਛਲਾ ਸਾਡਾ ਸਾਲ ਸੀ ਅਸੀਂ ਉਹਦੇ ਵਿੱਚ ਇੱਕ ਕਾਫੀ ਬੁੱਕ ਛਾਪੀ ਕਾਫੀ ਬੁੱਕ ਮਤਲਬ ਇੱਕ ਕਿਤਾਬ ਹੈ ਜਿਹਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਅਸੀਂ ਕਾਫੀ ਟੇਬਲ ਬੁੱਕ ਉਹਦੇ ਵਿੱਚ ਅਸੀਂ ਪੰਜਾਬ ਦੀਆਂ ਖੇਡਾਂ ਉਹਦਾ ਉਨਵਾਨ ਹੈ ਔਰ ਉਹਦੇ ਵਿੱਚ ਜਨਾਬ ਬੇਸ਼ੁਮਾਰ ਤਸਵੀਰਾਂ ਨੇ ਪੰਜਾਬ ਦੀਆਂ ਖੇਡਾਂ ਦੇ ਬਾਰੇ 'ਚ ਉਹਦੇ ਵਿੱਚ ਜਨਾਬ ਬਾਂਟੇ ਵੀ ਤੁਸੀਂ ਵੇਖ ਸਕਦੇ ਹੋ ਉਹਦੇ 'ਚ ਤੁਸੀਂ ਜਿਹੜੇ ਲਾਟੂ ਵੀ ਵੇਖ ਸਕਦੇ ਹੋ ਉਹਦੇ ਜਨਾਬ ਤੁਸੀਂ ਗੁੱਲੀ ਡੰਡਾ ਵੇਖ ਸਕਦੇ ਹੋ ਅਸੀਂ ਟੈਰਾਂ ਨੂੰ ਰੇੜਦੇ ਸੀ ਉਹ ਵੀ ਤੁਸੀਂ ਵੇਖ ਸਕਦੇ ਹੋ ਉਹਦੇ ਵਿੱਚ ਤੁਸੀਂ ਢੱਗੇ ਵੀ ਵੇਖ ਸਕਦੇ ਬਾਂਦਰ ਕਿੱਲਾ ਵੀ ਸੋ ਤੁਸੀਂ ਅਗਰ ਇਹ ਕਿਤਾਬ ਲੈਣਾ ਚਾਹੋ ਜਾਂ ਇਹਨੂੰ ਵੇਖਣਾ ਚਾਹੋ ਤੇ ਉਹਦੇ ਲਈ ਤੁਸੀਂ ਪਿਲਾਕ ਵਿਜ਼ਿਟ ਕਰ ਸਕਦੇ ਹੋ ਇਸ ਤੋਂ ਇਲਾਵਾ ਪਿਲਾਕ ਨੇ ਇਸ ਸਾਲ ਇੱਕ ਹੋਰ ਇਨੀਸ਼ੀਏਟਿਵ ਵੀ ਲਿਆ ਔਰ ਅਸੀਂ ਜਿਹੜਾ ਬੁਕਰਮੀ ਸਾਲ ਜਿਹਨੂੰ ਅਸੀਂ ਦੇਸੀ ਸਾਲ ਕਹਿੰਦੇ ਹਾਂ ਉਹਦਾ ਕੈਲੰਡਰ ਵੀ ਇਸ ਵਾਰੀ ਜਾਰੀ ਕੀਤਾ ਹੈ ਔਰ ਉਹ ਕੈਲੰਡਰ ਵੀ ਹੁਣ ਅਵੇਲੇਬਲ ਹੈ ਅਗਲੇ ਸਾਲ ਅਸੀਂ ਜਨਾਬ ਪੰਜਾਬ ਦੇ ਵਿਆਹ ਸ਼ਾਦੀਆਂ ਦੇ ਉੱਤੇ ਜਿਹੜੀ ਕਿਤਾਬ ਹੈ ਉਹ ਲੈ ਕੇ ਆ ਰਹੇ ਹਾਂ ਇਸ ਤੋਂ ਇਲਾਵਾ ਪਿਲਾਕ ਦੀਆਂ ਹੋਰ ਵੀ ਢੇਰ ਸਾਰੀਆਂ ਪਬਲੀਕੇਸ਼ਨਸ ਨੇ ਜਿਹਦੇ ਵਿੱਚ ਡਿਕਸ਼ਨਰੀ ਹੈ ਔਰ ਬਹੁਤ ਸਾਰੀਆਂ ਦੀਗਰ ਕਿਤਾਬਾਂ ਨੇ ਤੁਸੀਂ ਉਹ ਵੀ ਆ ਕੇ ਜ਼ਰੂਰ ਇੱਥੇ ਪੜ੍ਹ ਸਕਦੇ ਹੋ ਔਰ ਤੁਸੀਂ ਇੱਥੋਂ ਲੈ ਵੀ ਸਕਦੇ ਹੋ ਸੋ ਇਨਸ਼ਾਅੱਲਾ ਮੈਡਮ ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਹਫ਼ਤੇ ਫਿਰ ਤੁਸੀਂ ਸਾਡੇ ਕੋਲ ਜ਼ਰੂਰ ਆਓਗੇ ਔਰ ਸਾਡੇ ਜਿਹੜੇ ਹੋਰ ਮਹਿਮਾਨ ਨੇ ਉਹ ਵੀ ਆਉਣਗੇ ਔਰ ਉਦੋਂ ਤੱਕ ਉਮੀਦ ਹੈ ਕਿ ਸਾਡੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਕੋਲ ਜਿਹੜੇ ਕੋਈ ਸਵਾਲ ਹੋਣਗੇ ਉਹ ਵੀ ਜ਼ਰੂਰ ਆਪਣੇ ਲਿਖ ਕੇ ਰੱਖ ਲੈਣਗੇ ਔਰ ਤੁਹਾਨੂੰ ਜ਼ਰੂਰ ਪੁੱਛਣਗੇ ਬਿਲਕੁਲ ਬਹੁਤ ਸ਼ੁਕਰੀਆ ਹਸਨ ਨਹੀਂ ਮੈਂ ਇਨਸ਼ਾਅੱਲਾ ਅਸੀਂ ਇਹ ਆਪਣਾ ਜਮੇਰਾਤ ਦਾ ਜਿਹੜਾ ਪ੍ਰੋਗਰਾਮ ਹੈ ਨਾ ਉਹ ਆਈਡੀਆ ਇਹ ਹੈ ਕਿ ਇਟ ਸ਼ੁੱਡ ਬੀ ਇਨਫਰਟੇਨਮੈਂਟ ਜਿਹਦੇ ਵਿੱਚ ਫਿਰ ਸਾਡੇ ਜਿਹੜੇ ਦੋਸਤ ਨੇ ਅਹਿਬਾਬ ਜਿਹੜੇ ਸਰਕਾਰ ਦੇ ਮੁਖਤਲਿਫ ਮਹਿਕਮਿਆਂ 'ਚ ਕੰਮ ਕਰ ਰਹੇ ਨੇ ਜਾਂ ਮੁਖਤਲਿਫ ਪੋਜੀਸ਼ਨਸ 'ਤੇ ਕੰਮ ਕਰ ਰਹੇ ਨੇ ਉਹ ਸਾਨੂੰ ਇਹ ਵੀ ਦੱਸਣਗੇ ਕਿ ਉਹ ਕੀ ਕੰਮ ਕਰਦੇ ਨੇ ਕੀ ਇਨੀਸ਼ੀਏਟਿਵਸ ਨੇ ਔਰ ਜੇ ਤੁਹਾਡੇ ਕੋਈ ਉਸ ਤਰ੍ਹਾਂ ਦੇ ਮਸਾਇਲ ਹੋਣਗੇ ਜਾਂ ਕੋਈ ਤੁਹਾਡੀ ਕਿਊਰੀਜ਼ ਹੋਣਗੀ ਉਹਨਾਂ ਤੱਕ ਅਸੀਂ ਬਿਲਕੁਲ ਪਹੁੰਚਾ ਸਕਦੇ ਹਾਂ ਅਤੇ ਜ਼ਰੂਰ ਇਨਸ਼ਾਅੱਲਾ ਹਾਜ਼ਰ ਜੀ ਬਿਲਕੁਲ ਮੈਡਮ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਾ ਬੜੀ ਜ਼ਿਆਦਾ ਇਨਫੋਰਮੇਸ਼ਨ ਮਿਲੀ ਹੈ ਯਕੀਨਨ ਸਾਨੂੰ ਵੀ ਮਿਲੀ ਔਰ ਸੁਣਨ ਵਾਲਿਆਂ ਨੂੰ ਵੀ ਮਿਲੀ ਹੋਗੀ ਬਲਕਿ ਉਹ ਇੰਜੋਏ ਵੀ ਕਰ ਰਹੇ ਨੇ ਤੁਹਾਡੀਆਂ ਗੱਲਾਂ ਨੂੰ ਔਰ ਅਗਲੀ ਦਫ਼ਾ ਜਦੋਂ ਤੁਸੀਂ ਪ੍ਰੋਗਰਾਮ ਕਰੋਗੇ ਤਾਂ ਉਮੀਦ ਕਰਨੀ ਹੈ ਕਿ ਹੋਰ ਜ਼ਿਆਦਾ ਲੋਕ ਸਾਡੇ ਨਾਲ ਜੁੜਨਗੇ ਔਰ ਕੋਸ਼ਿਸ਼ ਇਹੀ ਰਹੇਗੀ ਕਿ ਪ੍ਰੋਗਰਾਮ ਨੂੰ ਅਸੀਂ ਚੁੱਕ ਕੇ ਰੱਖਣਾ ਚਲੋ ਜੀ ਹੁਣ ਇਸੇ ਗੱਲ ਦੇ ਨਾਲ ਤੁਸੀਂ ਸਾਨੂੰ ਦੇਵੋ ਇਜਾਜ਼ਤ ਔਰ ਆਪਣਾ ਰੱਖਣਾ ਸਭ ਨੇ ਬਹੁਤ ਸਾਰਾ ਖਿਆਲ ਅੱਲਾ ਨੇ ਇਕਬਾਨ ਐਂਡ ਲਵ ਯੂ ਪਾਕਿਸਤਾਨ ਅੱਲਾ ਹਾਫਿਜ਼